बिस्मिल्लाहिर्रहमानिर्रहीम, अस्सलाम अलैकुम नाज़रीन। पीटीवी नेशनल दी लाइव ट्रांसमिशन अज दा मेहमान तो मैं हताड़ी मेज़बान सोनिया शेख ते प्रोग्राम विच मेरा साथ देंगे अली उस्मान बाजवा। नाज़रीन, प्रोग्राम विच तुहानू सब नू खुशामदीद, वेलकम जी आया नू। इस उम्मीद दे नाल कि तुसी सारे जिथे भी होवोगे राज़ी होवोगे, खुश होवोगे ते अपना बहुत ध्यान रखते होवोगे। अज फिर एक नवी शाम, नवे परौनिया ते नवे सवालों ते नवे सैगमेंट्स दे नाल असी तुहाडी खिदमत विच हाज़िर हाँ। इस तो पहले कि मैं अपना प्रोग्राम शुरू करा, मैं तुहाडे नाल वंडदी चलां अज दी चंगी गल। ते अज दी चंगी गल इह वे दोस्तो कि तुहाडी मंजिल किन्नी भी दूर ते उच्ची क्यों ना होवे, उहदे ते चलण वाले रास्ते हमेशा तुहाडे कदमां विच हुंदे ने। ते अपनी मंजिल दा जदों तुसीं तयन कर लवो, तुहाडे जिहड़े भी जिंदगी विच गोल ने या एम ने, ते उहनूं पाउण वास्ते पूरी कोशिश करो। ते उहदे विच आउण वालियां जिन्नियां भी मुश्किलात ने उहदा डट के सामना करो। ते कदी हिम्मत नहीं हारनी ते नाकामियां तों नहीं डरना, क्योंकि कामयाबी दी मंजिल नाकामियां दी पौड़ी चढ़ के हुंदी है। ते तुसीं वेखोगे कि एक दिन तुसीं अपनी मंजिल पा लोगे ते तुहाडी मंजिल तुहाडे कदमां विच होएगी। हुण करने प्रोग्राम दा बाकायदा आगाज़। तो तुहानूं दसदे चलां अज दे सैगमेंट। अज भी हमेशा दी तरह साढ़े तीन सैगमेंट होणगे। पहले सैगमेंट विच तुहाडी मुलाकात करवावांगे एक शायर दे नाल ते करां सुणांगे उहनां कोलों शायरी। दूजा सैगमेंट हमेशा दी तरह होएगा सूफीज़म ते, ते आखिरी सैगमेंट विच गलबात करांगे करोना दे हवाले नाल। ते हुण अपने मेहमानां दा तारुफ करवांदी चलां। साढ़े जिहड़े स्टूडियो विच अज पहले मेहमान साढ़े नाल मौजूद ने, ए इक मुसव्विरा भी ने, ए बहुत अच्छी पेंटिंग करदे ने, ते सोनिया सोनिया रंगां दे नाल सोनिया सोनिया ते मनमोहनिया तस्वीरां बनाउण दा हुनर ए बड़ी सोहनी तरह जानदे ने। साढ़े नाल स्टूडियो विच मौजूद ने रमल फातिमा। रमल, अस्सलाम वालेकुम। वालेकुम सलाम। प्रोग्राम विच तुहानूं जी आया नूं कहिंदे आ। की हाल है तुहाडा रमल? मैं ठीक हाँ, तुहाडा की हाल है? अज की बनाओगे दसो? मैं पिंड दा मंजर बनावांगी ते इहदे 'च दो वेहड़े होवांगा ते किसान जिहड़े हल चलांदे पए आ ते लैंडस्केप पेंटिंग आ। यानी कि तुसीं पंजाब दी कल्चर दी जिहड़ी ना ओह इक छाप इहदे उत्ते उतारोगे। जी जी। जिवें कि पहले सोनिया ने तुहानूं दस्सिया कि कई औकड़ां आउंदियां ने जिंदगी दे विच, लेकिन मंजिल पाउण वाले लोक जिहड़े ने ओह चलदे रहिंदे ने, ठेडे ठुडे खांदे ने, लेकिन अखीर अपनी मंजिल तक ओह पहुँच ही जांदे ने। इसे तरह साडे प्रोग्राम दे विच इक शायर मौजूद हैगे ने, एक अफसाना निगार मौजूद है ने, लिरिसिस्ट भी है ने, रिसर्चर भी है ने, रेडियो दे नाल भी उन्हां दा ताल्लुक रहा वे, और बड़े ही गुणी बड़े ही मेहनती इंसान है ने। बंद गली विच शाम दम दल दम दम नाल धमाल, समय का ज्ञान माधो नाल सलाह, सावन लए उडीक मैं चेतर नहीं चख्या, कहे शाह हुसैन सिकंदर पोरस मुरादी जो आहा सो आहा। और एक अंग्रेज़ी किताब भी है द ट्रेयर ऑफ पंजाबी लिटरेचर। ए टेरह टेर किताबा जिन्हां च कुछ शायरी दियां ने, कुछ नसर दियां ने, कुछ रिसर्च दियां ने, एक बंदे दे कलम तो निकलियां ने और पंजाबी सुलेख दी झोली च उन्होंने पा दित्तियां ने। साडे नाल इस वक्त मौजूद ने खाकान हैदर गाजी साहब जी, आयां नूं कहिंदे आ तुहानूं वी। खाकान साहब इस टाइम पिलाक दे विच डिप्टी डायरैक्टर ने पंजाब इंस्टीट्यूट ऑफ लैंग्वेज आर्ट्स एंड कल्चर, माजी विच लाहौर आर्ट काउंसिल दे नाल भी मुंसलिक रहे, उत्थे भी इन्होंने सर्व किया और अजकल जिहड़ा है पिलाक नूं सर्व कर रहे ने। ते धनभाग ने कि तुसीं आए हो, टेरा टेर तुसां किताबां लिखियां ने, लोकी ते इन्ने शेर नहीं लिखदे जिन्नियां तुसीं किताबां लिख दित्तियां। बहुत शुक्रिया जनाब, बड़ी मेहरबानी। ते बड़ी ही मेहनत, जिवें सुनिया कह रही सी कि कई औकड़ां आउंदियां ने, की कुछ हुंदा जी? बस पहले तो औकड़ां दी गल कर लईए, मतलब जिंदगी जिथों शुरू हुई, केड़ा पिंड सी, केड़ा ग्रां सी, कित्थों टुरे हो ते कित्थे पहुंचे हो, हले तक दा सारी जर्नी थोड़ी जी। विहाड़ी च मेरी रहायश है जी, जंपल मेरा उच्च शरीफ दा, ते फिर विहाड़ी आके रहन लग पे, विहाड़ियों लाहौर आ गए पढ़न लई, इत्थे आके एम ए कीता पंजाबी च, अरबी च, फिर एम फिल कीता, लॉ कीता, पी एच डी शाह हुसैन ते मेरी हैगी है पंजाब यूनिवर्सिटी तो। ते ए सारा जड़ा मेरा एजुकेशनल करियर है, इस दौरान फिर शेर शूर भी लिखते रहे, नाल रिसर्च वर्क भी चलता रहा, नाल सारिया चीज़ा। शेर तो मैं याद आ रहा कि अगर पंजाबी सुलेख की गल करिए, पंजाबी अदब की गल करिए, पिछले कुछ अरसे तो भी और उस तो पिछले कुछ अरसे तो भी अगर वेखिए तो पंजाबी ने ओ वाला वक्त हंडा लिया कि जो शायरी का एक दौर से, क्योंकि हर जुबान जाहिर है उसके जो अदब पैदा होता है तो शायरी तो होता, फिर नसर आल वो वधदी है जुबान जी जी। लेकिन अज भी अगर असी कंपैरिजन करके वेखिए शायरी बहुत ही है, नसर घट है, तुहानूं की लगता है कि वजह बनती है? इहदी वजह यह बनती है कि शायर साढ़े यहाँ ट्रेंड से शायरी का, और पंजाबी जुबान के जिन्नियां सनाफ ने साड़ियाँ टप्पा गिद्धा माइया जुगनी फोकलोर च जिन्ना लिटरेचर से
ਉਹ ਸਾਰਾ ਹੀ ਜਿਹੜਾ ਸੀ ਨਾ ਉਹ ਲਿਰਿਕਸ ਦੇ ਨਾਲ ਜੁੜਿਆ ਹੋਇਆ ਸੀ ਔਰ ਉਹਨਾਂ ਦੀਆਂ ਆਪਣੀਆਂ ਧੁੰਨਾਂ ਵੀ ਮੌਜੂਦ ਸਨ ਔਰ ਮਤਲਬ ਜੁਗਨੀ ਗਾਣੀ ਹੈ ਤੇ ਉਹਦੀ ਧੁੰਨ ਵੀ ਮੌਜੂਦ ਹੈ ਜੁਗਨੀ ਦੀ ਕ੍ਰਾਫਟ ਹੀਰ ਪੜਨ ਦਾ ਵੀ ਸਟਾਈਲ ਹੈ ਇਹ ਫਿਰ ਕਲਾਸਿਕਸ ਉਹਦੇ ਫੋਕ ਚ ਆ ਗਏ ਨਾ ਹੀਰ ਆ ਗਈ ਕਲਾਸਿਕਸ ਚ ਤੇ ਕਲਾਸਿਕਸ ਸਾਡੇ ਸਾਡੇ ਜਿੰਨੇ ਸੂਫੀ ਨੇ ਉਹਨਾਂ ਦੀਆਂ ਵੀ ਜਿਹੜੀਆਂ ਨੇ ਸੱਦਾਂ ਜਿਹੜੀਆਂ ਨੇ ਜਿਵੇਂ ਗਾਈ ਜਾਂਦੀ ਹੈ ਉਹ ਇੰਨੀ ਪੁਰਅਸਰ ਹੈਗੀ ਹੈ ਕਿ ਲੋਕ ਜਿਸ ਵੇਲੇ ਸੁਣਦੇ ਨੇ ਤੇ ਉਹ ਸ਼ੇਰ ਦਾ ਅਸਰ ਜ਼ਿਆਦਾ ਬੰਦੇ 'ਤੇ ਹੁੰਦਾ ਹੈ ਬਜਾਏ ਕਿ ਤੁਸੀਂ ਉਹ ਸੁਣਦੇ ਹੋ ਤੇ ਗਾਣ ਨਾਲ ਉਹਦੀ ਅਸਰ ਅੰਗੇਜ਼ੀ ਹੋਰ ਵੱਧ ਜਾਂਦੀ ਹੈ ਯਾਨੀ ਰੀਤ ਜਿਹੜੀ ਹੈ ਉਹ ਇੱਕ ਡੂੰਗੀ ਰੀਤ ਰਹੀ ਹੈ ਇਸ ਕਰਕੇ ਸ਼ਾਇਰ ਬਹੁਤੇ ਸਾਡੇ ਸਾਹਮਣੇ ਆ ਰਹੇ ਸ਼ਾਇਰ ਬਹੁਤੇ ਸਾਹਮਣੇ ਆ ਰਹੇ ਲੇਕਿਨ ਕੁਝ ਨਸਰ ਨਿਗਾਰ ਵੀ ਹੁਣ ਗ੍ਰੈਜੂਅਲੀ ਆਣਾ ਨਹੀਂ ਹੁਣ ਨਸਰ ਦਾ ਕੰਮ ਬਹੁਤ ਹੋ ਰਿਹਾ ਹੁਣ ਇੰਟਰਨੈਸ਼ਨਲੀ ਪੰਜਾਬੀ ਜਿਹੜੀ ਨਸਰ ਹੈ ਫਿਰ ਉਹਦੇ 'ਚ ਜਿਹੜਾ ਲਿਪੀ ਦਾ ਮਸਲਾ ਹੈ ਸ਼ਾਹਮੁਖੀ ਔਰ ਗੁਰਮੁਖੀ ਉਸ ਹਵਾਲੇ ਨਾਲ ਗੁਰਮੁਖੀ 'ਚ ਤਾਂ ਬਹੁਤ ਸਾਰੀ ਨਸਰ ਲਿਖੀ ਗਈ ਸ਼ਾਹਮੁਖੀ ਦੇ ਵਿੱਚ ਵੀ ਹੁਣ ਨਾਵਲ ਲਿਖੇ ਜਾ ਰਹੇ ਨੇ ਅਫਸਾਨਾ ਲਿਖਿਆ ਜਾ ਰਿਹਾ ਹੈ ਔਰ ਫੋਕਲੋਰ 'ਤੇ ਬਹੁਤ ਕੰਮ ਹੋ ਰਿਹਾ ਹੈ ਔਰ ਫੋਕਲੋਰ ਤਾਂ ਪੰਜਾਬ ਦਾ ਐਡੀ ਕੁ ਵੱਡਾ ਸਮੁੰਦਰ ਹੈ ਕਿ ਤੁਸੀਂ ਉਹਦੇ 'ਚੋਂ ਜਿੰਨਾ ਵੀ ਕੱਢ ਲਓ ਤਾਂ ਇੱਕ ਗੜਵੀ ਦੇ ਬਰਾਬਰ ਹੋਏਗਾ ਅੱਛਾ ਸਰ ਤੁਸੀਂ ਪੰਜਾਬ ਇੰਸਟੀਟਿਊਟ ਆਫ ਲੈਂਗੁਏਜ ਐਂਡ ਕਲਚਰ ਵਿੱਚ ਵੀ ਆਪਣੀ ਖਿਦਮਤ ਸਰ ਅੰਜਾਮ ਦੇ ਰਹੇ ਹੋ ਤੁਸੀਂ ਕੀ ਵੇਖਦੇ ਹੋ ਕਿ ਪੰਜਾਬੀ ਦਾ ਮੁਸਤਕਬਲ ਕੀ ਤੁਹਾਨੂੰ ਕੀ ਨਜ਼ਰ ਆ ਰਿਹਾ ਇਹਦੇ ਵਾਅਦੇ ਲਈ ਕੀ ਸਾਨੂੰ ਇਕਦਾਮਾਤ ਕਰਨਾ ਚਾਹੀਦੇ ਨੇ ਮੁਸਤਕਬਲ 'ਚ ਉਹਦੇ ਲਈ ਜੀ ਸਭ ਤੋਂ ਪਹਿਲੇ ਤਾਂ ਪੰਜਾਬੀ ਜ਼ੁਬਾਨ ਨੂੰ ਜਿਹੜਾ ਨਾ ਸਾਨੂੰ ਪ੍ਰਾਇਮਰੀ ਸਤਰ ਤੋਂ ਸਕੂਲਾਂ 'ਚ ਲਾਗੂ ਹੋਣੀ ਚਾਹੀਦੀ ਹੈ ਕਿਉਂਕਿ ਹਰ ਜਿਹੜੀ ਇਹ ਮਦਰ ਲੈਂਗੁਏਜ ਉਹ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ ਉਹ ਬੁਨਿਆਦੀ ਤਾਲੀਮ ਉਹਦੇ 'ਚ ਦਿੱਤੀ ਜਾਂਦੀ ਹੈ ਸਿਰਫ ਪੰਜਾਬ 'ਚ ਬੁਨਿਆਦੀ ਤਾਲੀਮ ਜਿਹੜੀ ਹੈ ਪੰਜਾਬੀ 'ਚ ਨਹੀਂ ਹੈਗੀ ਇਸ ਵਜ੍ਹਾ ਤੋਂ ਇੱਕ ਥੋੜ੍ਹਾ ਜਿਹਾ ਮਸਲਾ ਕ੍ਰੀਏਟ ਹੋ ਗਿਆ ਔਰ ਸਾਡੇ ਥੋੜ੍ਹਾ ਜਿਹਾ ਨਫਸਿਆਤੀ ਤੌਰ 'ਤੇ ਇਹ ਵੀ ਸਮਝਿਆ ਗਿਆ ਕਿ ਬੋਲੀ ਦੇ ਬਦਲਣ ਨਾਲ ਸ਼ਾਇਦ ਕਲਾਸ ਚੇਂਜ ਹੋ ਜਾਂਦੀ ਹੈ ਤੁਸੀਂ ਵੇਖੋਗੇ ਸਾਡੀ ਜਿਹੜੀ ਵਰਕਿੰਗ ਕਲਾਸ ਹੈ ਉਹਦੇ ਵਿੱਚ ਮਾਵਾਂ ਜਿਹੜੀਆਂ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਬੱਚਿਆਂ ਨਾਲ ਦੂਜੀ ਜ਼ੁਬਾਨ ਬੋਲਦੀਆਂ ਨੇ ਨੈਸ਼ਨਲ ਲੈਂਗੁਏਜ ਬੋਲਦੀਆਂ ਨੇ ਮਤਲਬ ਜ਼ੁਬਾਨ ਕੋਈ ਵੀ ਬੁਰੀ ਨਹੀਂ ਹੈਗੀ ਕੋਈ ਵੀ ਹੈ ਉਹਦੀ ਨਿੰਦਿਆ ਨਹੀਂ ਕਰਨ ਦੇ ਗੱਲ ਇਹ ਹੈ ਕਿ ਜਿਹੜੀ ਤੁਹਾਡੀ ਆਪਣੀ ਮਦਰ ਲੈਂਗੁਏਜ ਹੈ ਜਿਹੜੀ ਤੁਹਾਡੀ ਮਾਦਰੀ ਜ਼ੁਬਾਨ ਹੈ ਜਿਹੜੀ ਹੈ ਉਹਨੂੰ ਜਿਸ ਵੇਲੇ ਅਸੀਂ ਨਜ਼ਰ ਅੰਦਾਜ਼ ਕਰਕੇ ਅਸੀਂ ਜਿਸ ਵੇਲੇ ਦੂਸਰੀ ਬੋਲੀ ਨੂੰ ਅਪਣਾਵਾਂਗੇ ਤੇ ਉਹਦੇ ਨਾਲ ਔਕੜਾਂ ਹੋਰ ਵੀ ਵੱਧ ਜਾਣਗੀਆਂ ਬੱਚਾ ਜਿਹੜਾ ਨਾ ਉਹ ਮੈਂਟਲੀ ਇੱਕ ਕਨਫਲਿਕਟ 'ਚ ਜਿਹੜਾ ਨਾ ਉਹਦੇ ਅੰਦਰ ਕ੍ਰੀਏਟ ਹੋ ਜਾਏਗਾ ਮਾਇੰਡ 'ਚੋਂ ਉਹ ਮਸਜਿਦ ਦਾ ਜੋ ਮਾਂ ਕੋਲੋਂ ਉਹਨੇ ਸੁਣਿਆ ਜਾ ਪੁੱਤਰ ਮਸੀਤੇ ਚਲਾ ਜਾ ਉਹ ਤੇ ਕਾਇਦੇ 'ਤੇ ਲਿਖਿਆ ਹੁੰਦਾ ਮੀਮ ਸੀਨ ਮਸ ਜੀਮ ਦਲ ਜਦ ਮਸਜਿਦ ਉਹ ਜੋੜ ਮਸਜਿਦ ਦੇ ਕਰਦਾ ਕਹਿੰਦਾ ਮਸੀਤ ਕਿਉਂਕਿ ਕਾਇਦੇ ਉੱਤੇ ਮਸੀਤ ਦੀ ਸ਼ਕਲ ਬਣੀ ਹੋਈ ਹੈ ਤੇ ਉਹ ਬੋਤਲ ਦੇ ਜੋੜ ਕਰਦਾ ਮਾਂ ਕੋਲੋਂ ਉਹਨੇ ਸ਼ੀਸ਼ੀ ਸੁਣੀ ਹੋਈ ਹੈ ਜਾਂ ਸ਼ੀਸ਼ੀ ਚੁੱਕ ਲਿਆ ਜਦੋਂ ਉਹ ਸ਼ੀਸ਼ੀ ਸੁਣਦਾ ਫੋਟੋ ਬੋਤਲ ਦੀ ਹੈ ਤੇ ਜੋੜ ਕਰਦਾ ਬੇਵਾ ਬੋ ਤੇਲਮ ਤਲ ਕਹਿੰਦਾ ਸ਼ੀਸ਼ੀ ਉਹ ਤੋ ਉਹ ਬੱਚੇ ਦੇ ਅੰਦਰ ਇੱਕ ਸ਼ੁਰੂ ਤੋਂ ਹੀ ਨਾ ਇੱਕ ਉਹ ਦੋਹਰਾਪਨ ਪੈਦਾ ਹੋ ਜਾਂਦਾ ਸਭ ਤੋਂ ਪਹਿਲੇ ਪ੍ਰਾਇਮਰੀ 'ਚੋਂ ਨੱਸਦਾ ਉਹ ਫਿਰ ਉੱਥੋਂ ਨਿਕਲ ਜਾਂਦਾ 8ਵੀਂ 'ਚੋਂ ਨੱਸ ਜਾਂਦਾ ਅੱਗੋਂ ਫਿਰ ਅੰਗਰੇਜ਼ੀ ਵੀ ਸ਼ੁਰੂ ਹੋ ਜਾਂਦੀ ਨਾਲ ਬਿਲਕੁਲ ਸਹੀ ਅਤੇ ਉਹ ਨੱਸਦਾ ਨੱਸਦਾ ਬੱਚਾ ਫਿਰ ਜਿਹੜਾ ਨਾ ਉਹ ਡਿਸਟਰਬ ਹੁੰਦਾ ਜਾਂਦਾ ਮੈਂ ਅਗਰ ਆਪਣੀ ਜ਼ੁਬਾਨ 'ਚ ਤਾਲੀਮ ਦਿੱਤੀ ਜਾਵੇ ਇਲਮ ਦਿੱਤਾ ਜਾਵੇ ਤੇ ਬੱਚਾ ਜਿਹੜਾ ਨਾ ਉਹ ਜ਼ਿਆਦਾ ਅੱਗੇ ਜਾ ਸਕਦਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੱਚੇ ਦੇ ਉੱਤੇ ਬਹੁਤ ਜ਼ਿਆਦਾ ਬੋਝ ਪੈ ਜਾਂਦਾ ਜਦੋਂ ਸਕੂਲ ਜਾਂਦਾ ਜੀ ਜੀ ਔਰ ਯੂਨੈਸਕੋ ਵੀ ਸਾਨੂੰ ਇਹ ਦੱਸਦਾ ਯੂਨਾਈਟਿਡ ਨੇਸ਼ਨ ਦੇ ਚਾਰਟਰ ਵਿੱਚ ਵੀ ਲਿਖਿਆ ਹੈ ਚਾਰਟਰ ਆਫ ਜਿਹੜਾ ਕਿ ਬੱਚੇ ਨੂੰ ਉਹਦੀ ਮਾਦਰੀ ਜ਼ੁਬਾਨ ਵਿੱਚ ਤਾਲੀਮ ਦਿੱਤੀ ਜਾਏ ਤੇ ਨਤੀਜ ਬਿਹਤਰ ਤਰੀਕੇ ਨਾਲ ਆ ਬਿਲਕੁਲ ਸਹੀ ਬਿਲਕੁਲ ਹੁਣ ਤੁਹਾਡੇ ਕੋਲ ਡਾਇਵਰਸਿਟੀ ਨਜ਼ਰ ਆਉਂਦੀ ਹੈ ਸ਼ਾਇਰੀ ਵੀ ਗਈ ਹੈ ਡਰਾਮਾ ਵੀ ਗਿਆ ਜੀ ਜੀ ਫਿਲਮ ਵੀ ਗਈ ਹੈ ਲਿਰਿਸਿਸਟ ਨਗਮਾ ਨਿਗਾਰ ਵੀ ਤੁਸੀਂ ਹੈਗੇ ਹੋ ਰੇਡੀਓ ਨਾਲ ਵੀ ਤੁਹਾਡਾ ਤਾਲੁਕ ਰਿਹਾ ਔਰ ਫਿਰ ਰੀਸਰਚ ਵੀ ਜੀ ਜੀ ਇੰਨੀ ਹੀ ਡਾਇਵਰਸਿਟੀ ਕਿਸ ਤਰ੍ਹਾਂ ਤੁਹਾਡੇ ਇੱਕ ਇਕੱਲੇ ਹੀ ਬੰਦੇ ਕਿਉਂਕਿ ਅਕਸਰ ਵੇਖਿਆ ਜਾਂਦਾ ਸ਼ਾਇਰ ਜ਼ਿਆਦਾ ਸ਼ਾਇਰੀ ਕਰਨਗੇ ਥੋੜ੍ਹੀ ਜਿਹੀ ਨਸਰ ਲਿਖ ਲੈਣਗੇ ਔਰ ਨਸਰ ਨਿਗਾਰ ਜ਼ਿਆਦਾ ਨਸਰ ਲਿਖ ਲੈਣਗੇ ਥੋੜ੍ਹੀ ਜਿਹੀ ਨਾਲ ਐਵੇਂ ਬਿਲਕੁਲ ਸਹੀ ਸ਼ਾਇਰੀ ਕਰ ਲੈਣਗੇ ਲੇਕਿਨ ਤੁਹਾਡੀ ਕਿਤਾਬਾਂ ਦੀ ਤਾਦਾਦ ਫਿਰ ਉਹਨਾਂ ਦੀ ਡਾਇਵਰਸਿਟੀ ਵੇਖ ਕੇ ਲੱਗਦਾ ਕਿ ਤੁਸੀਂ ਮਤਲਬ ਹਰ ਜਗ੍ਹਾ ਤਬਾਜ਼ਮਾਈ ਵੀ ਕੀਤੀ ਹੈ ਔਰ ਉਹਦੇ 'ਚ ਕਿਤੇ ਨਾ ਕਿਤੇ ਕਾਮਯਾਬ ਵੀ ਰਹੇ ਫਿਲਮ ਰਾਈਟਰ ਦੇ ਤੌਰ 'ਤੇ ਵੀ ਤੁਸੀਂ ਆਪਣਾ ਥੋੜ੍ਹੀ ਜਿਹੀ ਜਰਨੀ ਸਾਨੂੰ ਦੱਸੋਗੇ ਔਰ ਨਗਮਾ ਨਿਗਾਰ ਦੇ ਤੌਰ 'ਤੇ ਮਾਜ਼ੀ 'ਚ ਕਿਹੜੀਆਂ ਫਿਲਮਾਂ 'ਤੇ ਲਿਖਿਆ ਜੇ ਔਰ ਹੁਣ ਅਗਲੀਆਂ ਕਿਹੜੀਆਂ ਆ ਰਹੀਆਂ ਫਿਲਮ ਰਾਈਟਰ ਲਈ ਤਾਂ ਇਹ ਨਾ ਸਰ ਕਿ ਮੇਰੇ ਕੋਲ ਚੂੰਕਿ ਦਫ਼ਤਰ 'ਚੋਂ ਟਾਈਮ ਕੱਢਣਾ ਬਹੁਤ ਮੁਸ਼ਕਿਲ ਹੈ ਔਰ ਫੁੱਲ ਟਾਈਮ ਜੋਬ ਹੈਗੀ ਹੈ ਫਿਲਮ ਬਸੰਤੀ ਮੈਂ ਲਿਖੀ ਹਸਨ ਅਸਕਰੀ ਸਾਹਿਬ ਉਹਦੇ ਡਾਇਰੈਕਟਰ ਸਨ ਔਰ 2008 'ਚ ਮੂਵੀ ਆਈ ਮੁਨਾਸਿਬ ਅੱਛੀ ਫਿਲਮ ਰਹੀ ਅਤੇ ਉਹਦੇ ਨਗਮੇ ਵੀ ਲਿਖੇ ਹੋਰ ਵੀ ਇਸ ਵੇਲੇ ਵੀ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਨੇ ਜਿਹੜੇ ਹੈ ਨੇ ਕੁਛ ਫਿਲਮਾਂ ਐਜ਼ ਏ ਰਾਈਟਰ ਕੁਛ 'ਚ ਐਜ਼ ਏ ਸ਼ਾਇਰ ਨਗਮਾ ਨਗਾਰ ਦੀ ਹੈਸੀਅਤ ਨਾਲ ਚੱਲ ਰਿਹਾ ਬੁਨਿਆਦੀ ਤੌਰ 'ਤੇ ਤਾਂ ਮੈਂ ਸ਼ਾਇਰ ਹਾਂ ਆਪਣੇ ਆਪ ਨੂੰ ਮਤਲਬ ਕਹਾਂ ਕਿ ਮੈਂ ਸ਼ਾਇਰੀ ਕਰਨਾ ਹੈ ਜਾਂ ਨਹੀਂ ਹੈ ਤਾਂ ਇਹ ਤਾਂ ਵਕਤ ਡਿਸਾਈਡ ਕਰੇਗਾ ਔਰ ਸੁਣਨ ਵਾਲੇ ਡਿਸਾਈਡ ਕਰਨਗੇ ਕਿ ਕੀ ਲਿਖਿਆ ਕਿ ਮੱਖੀ ਕੁਛ ਦੋ ਲਾਈਨਾਂ ਦੀ ਇੱਕ ਨਜ਼ਮ ਤੁਹਾਨੂੰ ਸੁਣਾਉਣਾ ਜੀ ਕਿ ਵਰਿਓਂ ਪਹਿਲਾਂ ਭੋਗ ਲਏ ਨੇ ਵਰਿਓਂ ਲੰਮੇ ਰੋਗ
ਵਰਿਓਂ ਪਹਿਲਾਂ ਭੋਗ ਲਏ ਨੇ, ਵਰਿਓਂ ਲੰਮੇ ਰੋਗ, ਹੋਰ ਸਦੀ ਵਿੱਚ ਆ ਗਏ ਅਸੀਂ ਹੋਰ ਸਦੀ ਦੇ ਲੋਕ। ਵਾਹ, ਤੁਸੀਂ ਸ਼ਾਹ ਹੁਸੈਨ 'ਤੇ ਬਹੁਤ ਸ਼ਾਇਰੀ ਕੀਤੀ ਅਤੇ ਸਾਨੂੰ ਅਤੇ ਕੁਛ ਵੇਖਣ ਵਾਲਿਆਂ ਨੂੰ ਵੀ ਉਹਨਾਂ ਦੇ ਬਾਰੇ 'ਚ ਕੋਈ ਮਾਲੂਮਾਤ ਦਿਓ ਮਜ਼ੀਦ। ਸ਼ਾਹ ਹੁਸੈਨ ਬਾਰੇ ਸ਼ਾਇਰੀ ਤਾਂ ਪੂਰੇ ਪਲੇਅ 'ਚ ਮੈਂ ਕੀਤੀ ਨਾ ਜੀ, ਅਤੇ ਸ਼ਾਹ ਹੁਸੈਨ ਇੱਕ ਪੂਰੀ ਕਹਾਣੀ ਹੈ। ਜਹਾਂਗੀਰ ਦਾ ਇੱਕ ਹੈ ਸੀ ਮੁਨਸ਼ੀ ਬਹਾਰ ਖਾਨ, ਉਹ ਉਹਨੇ ਜਹਾਂਗੀਰ ਨੂੰ ਲਾਇਆ ਕਿ ਤੂੰ ਸ਼ਾਹ ਹੁਸੈਨ ਦੇ ਜਿੰਨੇ ਨੇ ਉਹ ਲਿਖਣੇ ਨੇ, ਜੋ ਵੀ ਇਹਨਾਂ ਦੇ ਫਰਮਾਨ ਜੋ ਵੀ ਇਹ ਕਹਿੰਦੇ ਨੇ ਉਹ ਲਿਖੀ ਜਾਣਾ ਤੁਸੀਂ, ਅਤੇ ਉਹ ਪੈਂਡ ਔਨ ਕਰਦੇ ਰਹੇ ਉਹਨਾਂ ਦੀ ਚੀਜ਼ਾਂ। ਬਹਾਰੀਆ ਦੇ ਨਾਂ ਤੋਂ ਇੱਕ ਰਿਸਾਲਾ, ਇੱਕ ਕਿਤਾਬ ਜਿਹੜੀ ਸਾਨੂੰ ਤਾਰੀਖ 'ਚ ਮਿਲਦੀ ਹੈ, ਤਹਿਕੀਕਾਤ ਚਿਸ਼ਤੀ 'ਚ ਔਰ ਹਕੀਕਤੁਲ ਫੁਕਰਾ 'ਚ ਉਹਦਾ ਜ਼ਿਕਰ ਮੌਜੂਦ ਹੈ ਉਸ ਰਿਸਾਲੇ ਦਾ, ਔਰ ਦਾਰਾ ਸ਼ਕੋਹ ਦੀ ਕਿਤਾਬ ਹਸਨਾਤੁਲ ਆਰਫੀਨ 'ਚ ਉਹਦਾ ਜ਼ਿਕਰ ਮੌਜੂਦ ਹੈਗਾ। ਔਰ ਇਹ ਮੇਜਰ ਸੋਰਸਿਸ ਨੇ ਸ਼ਾਹ ਹੁਸੈਨ ਦੀ ਹਯਾਤੀ ਦੇ ਉੱਤੇ, ਅਤੇ ਖਾਸ ਤੌਰ 'ਤੇ ਪੀਰ ਮੁਹੰਮਦ ਦੀ ਜਿਹੜੀ ਕਿਤਾਬ ਹੈ ਸ਼ੇਖ ਮਾਰੂਫ ਅਲ ਮਹਿਮੂਦ ਦੇ ਨਾਂ ਤੋਂ, ਉਹ ਤਹਿਕੀਕਾਤ ਚਿਸ਼ਤੀ ਹੈ ਪਰਸ਼ੀਅਨ 'ਚ, ਹੁਣ ਉਹਦਾ ਉਰਦੂ 'ਚ ਤਰਜਮਾ ਵੀ ਮਿਲ ਜਾਂਦਾ ਸਾਨੂੰ, ਅਤੇ ਉਹਦੇ ਵਿੱਚ ਸ਼ਾਹ ਹੁਸੈਨ ਦੀਆਂ ਸਾਨੂੰ ਤਾਰੀਖ ਦੀਆਂ ਬੁਨਿਆਦੀ ਮਾਲੂਮਾਤ ਮਿਲਦੀਆਂ ਨੇ ਕਿ ਸ਼ਾਹ ਹੁਸੈਨ, ਹੁਣ ਸ਼ਾਹ ਹੁਸੈਨ ਦੇ ਉਹ ਫਿਰ ਮੈਂ ਉਹਨੂੰ ਪਾਰਟ ਵਾਈਜ਼ ਡਰਾਮੇ ਨੂੰ ਕੀਤਾ, ਉਹ 'ਚ ਬਹਾਰ ਖਾਨ ਕੋਲੋਂ ਕਹਾਣੀ ਪੂਰੀ ਸੁਣਵਾਈ, ਫਿਰ ਉਹ ਜੀ ਦੁੱਲਾ ਪੱਟੀ ਦਾ ਦੌਰ ਆ ਜਾਂਦਾ, ਫਿਰ ਅਕਬਰ ਦੇ ਨਾਲ ਉਹਦਾ ਟਾਕਰਾ ਹੈ, ਮੁੱਲਾ ਅਬਦੁੱਲਾ ਸੁਲਤਾਨਪੁਰੀ ਦੇ ਨਾਲ ਟਾਕਰਾ ਹੈ ਸ਼ਾਹ ਹੁਸੈਨ ਦਾ, ਫਿਰ ਮਾਧੂ ਨਾਲ ਸ਼ਾਹ ਹੁਸੈਨ ਦਾ ਇੱਕ ਜੋੜ ਬਣਦਾ, ਤਾਲੁਕ ਬਣਦਾ, ਤਾਲੁਕ ਬਣਦਾ ਹੈ, ਫਿਰ ਉਹ ਸ਼ਾਹ ਹੁਸੈਨ ਦੀਆਂ ਕਾਫੀਆਂ ਦੇ ਨਾਲ ਉਹਨਾਂ ਨੂੰ ਜੋੜ ਕੇ ਸਾਰੀ ਉਸ ਕਹਾਣੀ ਨੂੰ ਬਿਆਨ ਕੀਤਾ ਗਿਆ, ਫਿਰ ਸ਼ਾਹ ਹੁਸੈਨ ਦਾ ਦੁਨੀਆਂ ਤੋਂ ਜਾਣਾ, ਫਿਰ ਮੈਸੇਜ ਸ਼ਾਹ ਹੁਸੈਨ ਦਾ, ਉਹ ਪੂਰੀ ਉਹਦੀ ਸ਼ਾਇਰੀ ਦੇ ਨਾਲ ਜੋੜ ਕੇ ਗੱਲ ਕੀਤੀ। ਲੇਕਿਨ ਮਾਧੋ ਲਾਲ ਹੁਸੈਨ ਤੇ ਤੁਹਾਡਾ ਇਸ਼ਕ ਲੱਗ ਹੀ ਰਹੇ ਨੇ ਜ਼ਾਹਿਰ, ਅਤੇ ਜਿੰਨੇ ਵੀ ਕਲਾਸਿਕ ਸ਼ੋਰਾ ਨੇ ਬਾਕੀ ਜਿੰਨੇ ਪੰਜਾਬੀ ਦੇ ਜਿਨ੍ਹਾਂ ਨੂੰ ਅਸੀਂ ਕਲਾਸਿਕ ਸ਼ੋਰਾ ਮੰਨਦੇ ਹਾਂ, ਭਾਵੇਂ ਬੁੱਲੇ ਸ਼ਾਹ ਹੋਣ ਜਾਂ ਫਰੀਦ ਸਾਹਿਬ ਹੋਣ ਜਾਂ ਬਾਕੀ ਜਿੰਨੇ ਵੀ ਵਾਰਿਸ ਸ਼ਾਹ ਸਾਹਿਬ ਹੋਣ, ਉਹਨਾਂ ਦੇ ਬਾਰੇ ਵੀ ਤੁਸੀਂ ਫਿਰ ਮਜ਼ਾਮੀਨ ਲਿਖੇ ਨੇ ਕੋਈ ਰਿਸਰਚ? ਹਾਂਜੀ, ਮੈਂ ਮਜ਼ਾਮੀਨ ਤਾਂ ਖੈਰ ਬਹੁਤ ਸਾਰੇ ਸੂਫੀਆ ਦੇ ਉੱਤੇ ਮੇਰੇ ਹੈ ਨੇ, ਜੋ ਆਹਾ ਸੋ ਆਹਾ ਸ਼ਾਹ ਹੁਸੈਨ ਦੇ ਮਤਨਾਂ ਦੀ ਅਤੇ ਮੁਸ਼ਤਮਿਲ ਕਿਤਾਬ ਹੈ, ਮੇਰਾ ਐਮ ਫਿਲ ਦਾ ਥੀਸਿਸ ਹੈਗਾ ਬੇਸਿਕਲੀ, ਔਰ ਉਹਦੇ 'ਚ ਸ਼ਾਹ ਹੁਸੈਨ ਦੀ ਜਿਹੜੀ ਇੱਕ ਇੱਕ ਕਾਫੀ ਅੱਜ ਤੱਕ ਜਿੰਨੇ ਮਤਨ ਛਪੇ ਨੇ ਉਹ ਕੁਲੈਕਟ ਕੀਤੇ। ਬੇਸਿਕਲੀ ਮੋਹਨ ਸਿੰਘ ਦੀਵਾਨਾ ਜਿਹੜਾ ਵਾਹਦ ਹੈ ਸੀ, ਜਿਹੜਾ ਜਿਹਨੇ ਸਭ ਤੋਂ ਪਹਿਲੇ ਸ਼ਾਹ ਹੁਸੈਨ ਦਾ ਸਕ੍ਰਿਪਟ ਜਿਹੜਾ ਗੁਰਮੁਖੀ 'ਚ ਲੱਭਿਆ ਸਿੰਧ ਤੋਂ, ਫਿਰ ਉਹਨਾਂ ਨੇ ਇਹਨੂੰ ਸ਼ਾਹਮੁਖੀ 'ਚੋਂ ਲੱਥਾ ਕਰਕੇ ਛਾਪਿਆ, ਔਰ ਉੱਥੇ ਪਿਆਰਾ ਸਿੰਘ ਪਦਮ ਨੇ ਵੀ ਇਹਦੇ ਉੱਤੇ ਬੜਾ ਕੰਮ ਕੀਤਾ, ਔਰ ਉਹਨਾਂ ਨੇ ਵੀ ਇੱਕ ਇਹਨੂੰ ਸ਼ਾਹਮੁਖੀ 'ਚ ਫਿਰ ਉੱਥੋਂ ਕਾਫੀਆਂ ਲੈ ਕੇ ਛਾਪੀਆਂ ਗਈਆਂ, ਜਿਹੜੀਆਂ ਡਾਕਟਰ ਨਜ਼ੀਰ ਸਾਹਿਬ ਨੇ ਛਾਪੀਆਂ ਕਾਫੀਆਂ, ਮਤਲਬ ਸ਼ਾਹ ਹੁਸੈਨ ਦੀਆਂ ਕਾਫੀਆਂ 100 ਸਾਨੂੰ ਜਿੰਨੀਆਂ ਮਿਲਦੀਆਂ ਨੇ ਹੁਣ ਤਾਂ ਕਾਫੀਆਂ ਹੋ ਗਈਆਂ ਨੇ ਉਹਨਾਂ ਦੀਆਂ, ਔਰ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹਦੇ 'ਤੇ ਹਜੇ ਵੀ ਬਹੁਤ ਸਾਦਾ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ। ਅਤੇ ਅਸੀਂ ਹੁਣ ਇੱਕ ਬ੍ਰੇਕ ਵੱਲ ਜਾਣਾ, ਤੁਹਾਡਾ ਬੜਾ ਧੰਨਵਾਦ, ਬੜਾ ਸ਼ੁਕਰੀਆ ਕਿ ਤੁਸੀਂ ਥੋੜ੍ਹਾ ਟਾਈਮ ਕੱਢਿਆ ਸਾਡੇ ਪ੍ਰੋਗਰਾਮ ਵਿੱਚ ਆਏ, ਫਿਰ ਕਿਸੇ ਪ੍ਰੋਗਰਾਮ ਵਿੱਚ ਤੁਹਾਨੂੰ ਦਾਵਤ ਦਾਂਗੇ, ਹੋਰ ਢੇਰਾਂ ਢੇਰ ਗੱਲਾਂ ਕਰਾਂਗੇ, ਉਨੀ ਦੇਰ ਨੂੰ ਹੋਰ ਲਿਪੀਆਂ ਹੋ ਚੁੱਕੀਆਂ ਹੋਣਗੀਆਂ, ਕਾਫੀ ਚੀਜ਼ਾਂ ਹੋ ਚੁੱਕੀਆਂ ਹੋਣਗੀਆਂ, ਹੈ ਨਾ? ਅਤੇ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ ਨਾਜ਼ਰੀਨ। ਹੁਣ ਜਿਹੜਾ ਹੈ ਵੇਲਾ ਹੋ ਗਿਆ ਇੱਕ ਛੋਟੀ ਜਿੰਨੀ ਬ੍ਰੇਕ ਦਾ, ਬ੍ਰੇਕ ਵੱਲ ਜਾਂਦੇ ਹਾਂ, ਫਿਰ ਮੁੜ ਕੇ ਵਾਪਸ ਆਵਾਂਗੇ। ਮਨ ਅਟਕਿਆ ਬੇਪਰਵਾਹ ਦੇ ਨਾਲ ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ। ਕਾਜ਼ੀ ਮੁੱਲਾ ਮੱਤੀ ਦਿੰਦੇ ਖਰੇ ਸਿਆਣੇ ਰਾਹ ਦਿਸੀਂਦੇ, ਇਸ਼ਕ ਕੀ ਲੱਗੇ ਰਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ, ਅਤੇ ਨਦੀਓਂ ਪਾਰ ਸਜਣ ਦਾ ਠਾਣਾ, ਕੀਤੇ ਕੌਲ ਜ਼ਰੂਰੀ ਜਾਣਾ, ਮਿੰਨਤਾਂ ਕਰਾਂ ਮੱਲਾ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ। ਵਾਹ, ਬਹੁਤ ਖੂਬਸੂਰਤ ਬਾਜਵਾ। ਅਤੇ ਹੁਣ ਨਾਜ਼ਰੀਨ ਵੇਲਾ ਹੋਇਆ ਸਾਡੇ ਦੂਜੇ ਸੈਗਮੈਂਟ ਦਾ, ਯਾਨੀ ਕਿ ਸਾਡੇ ਸੂਫੀ ਸੈਗਮੈਂਟ ਦਾ। ਇਹਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਸਾਡੀ ਬਹੁਤ ਖੂਬਸੂਰਤ ਮਹਿਮਾਨ ਸਾਡੇ ਨਾਲ ਮੌਜੂਦ ਨੇ। ਇਹਨਾਂ ਦੀ ਸ਼ਖਸੀਅਤ ਦੇ ਕਈ ਪਹਿਲੂ ਨੇ, ਹਰ ਪਹਿਲੂ ਤੋਂ ਤੁਸੀਂ ਬਾਖੂਬੀ ਵਾਕਿਫ ਹੋ। ਇਹਨਾਂ ਦਾ ਤਾਰੁਫ ਕਰਵਾਉਂਦੇ ਚਲਾਂ, ਮੈਂ ਸਾਡੇ ਨਾਲ ਮੌਜੂਦ ਨੇ ਮੈਡਮ ਸੁਗਰਾ ਸਦਬ ਸਾਹਿਬਾ ਜੀ। ਆਇਆਂ ਨੂੰ ਮੈਡਮ ਬਹੁਤ ਸ਼ੁਕਰੀਆ। ਪ੍ਰੋਗਰਾਮ ਵਿੱਚ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਅਤੇ ਮੈਡਮ ਨਾਲ ਗੱਲਬਾਤ ਸ਼ੁਰੂ ਕਰਾਂਗੇ, ਲੇਕਿਨ ਉਸ ਤੋਂ ਪਹਿਲੇ ਤੁਹਾਨੂੰ ਵਿਖਾਉਂਦੇ ਚਲਾਂ ਇੱਕ ਪੈਕੇਜ।
ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕਿਸੇ ਗਲੀ ਦਾ ਜ਼ਿਕਰ ਹੋਏ, ਕਿਸੇ ਬਾਬੇ ਦੀ ਹਯਾਤੀ ਦੀ ਗੱਲ ਹੋਏ, ਇੱਕ ਜ਼ਿੰਦਗੀ 'ਚ ਤਾਂ ਇੱਕ ਥੋੜ੍ਹੀ ਦੇਰ ਵਾਸਤੇ ਜ਼ਹਿਨ ਕਿੱਡੇ ਸਕੂਨ 'ਚ ਚਲਾ ਜਾਂਦਾ। ਬਿਲਕੁਲ ਬਿਲਕੁਲ, ਕਿਉਂਕਿ ਇਹ ਸੱਚੇ ਲੋਕ ਨੇ ਨਾ, ਇਹਨਾਂ ਨੇ ਮੁਨਾਫਕਤ ਨਹੀਂ ਕੀਤੀ। ਔਰ ਸ਼ਾਹ ਹੁਸੈਨ ਦਾ ਖਸੂਸਨ ਇਸ ਹਵਾਲੇ ਨਾਲ ਅਸੀਂ ਖਾਸ ਜ਼ਿਕਰ ਕਰਨੇ ਆ ਜੀ, ਕਿ ਉਹਨਾਂ ਦੀ ਹਯਾਤੀ ਵਿੱਚ ਨਾ ਸਿਰਫ ਕਿ ਕਲਾਮ ਵਿੱਚ ਸਾਰੇ ਗੱਲ ਕਰਦੇ ਨੇ, ਹਯਾਤੀ 'ਚ ਵੀ ਜਿਹੜੀ ਚੰਗੀ ਚੀਜ਼ ਨਹੀਂ ਲੱਗੀ ਉਹ ਰੱਦ ਕੀਤਾ ਹੈ ਉਹਨੂੰ। ਔਰ ਖੁੱਲ੍ਹੇਆਮ ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਜਿਸ ਤਰ੍ਹਾਂ ਲਾਹੌਰ ਸ਼ਹਿਰ 'ਚ ਉਸ ਦੌਰ 'ਚ ਗੁਜ਼ਰੀ ਹੈ, ਔਰ ਮੁਗਲ ਬਾਦਸ਼ਾਹ ਅਕਬਰ ਦਾ ਦੌਰ ਸੀ ਅਤੇ ਉਹਨਾਂ ਨੇ ਆਪਣੀ ਮਰਜ਼ੀ ਕੀਤੀ ਹੈ ਔਰ ਇਨਕਾਰ ਕੀਤਾ ਹੈ। ਕਿਉਂਕਿ ਇਨਕਾਰ ਕਰਨਾ ਜਿਹੜਾ ਹੁੰਦਾ ਹੈ ਵੀ ਇੱਕ ਤਰ੍ਹਾਂ ਦੇ ਆਪਣੀ ਜ਼ਾਤ ਦਾ ਇਸਬਾਤ ਹੁੰਦਾ ਕਿ ਮੈਂ ਤੁਹਾਡੇ ਨਾਲ ਵੱਖਰਾ ਹਾਂ ਔਰ ਮੈਂ ਜੋ ਕੁਝ ਜਾਣਨਾ ਆ। ਜ਼ਾਹਿਰ ਹੈ ਕਿ ਇਹਨਾਂ ਲੋਕਾਂ ਨੂੰ, ਵਲੀਆਂ ਨੂੰ ਰੱਬ ਦੀ ਤਰਫੋਂ ਇੱਕ ਖਾਸ ਰੋਸ਼ਨੀ ਹੁੰਦੀ ਹੈ, ਇੱਕ ਆਗਾਹੀ ਹੁੰਦੀ ਹੈ, ਬਾਤਨੀ ਆਗਾਹੀ ਹੁੰਦੀ ਹੈ, ਔਰ ਫਿਰ ਉਸ ਨੂੰ ਲੈ ਕੇ ਟੁਰਨਾ ਅਤੇ ਉਹਨਾਂ ਦੀ ਇੱਕ ਬੜੀ ਨਿਵੇਕਲੀ ਪੂਰੀ ਜ਼ਿੰਦਗੀ ਦਾ ਇੱਕ ਸਫ਼ਰ ਹੈ। ਅੱਛਾ ਡਾਕਟਰ ਸਾਹਿਬ, ਮਾਧੋ ਲਾਲ ਹੁਸੈਨ ਦੀ ਸ਼ਾਇਰੀ ਦੇ ਵਿੱਚ ਤਸੱਵਫ਼ ਦਾ ਰੰਗ ਤਾਂ ਹੈ ਹੀ ਹੈ, ਵੀ ਮੇਲੇ ਦੇ ਜ਼ਿਕਰ ਵੀ ਅਸਾਂ ਕਰ ਲਿਆ, ਰੰਗ ਵੀ ਖੇਡਿਆ ਜਾਂਦਾ, ਲੇਕਿਨ ਵਿਛੋੜਾ ਔਰ ਗਮ ਦੀ ਇੱਕ ਲਹਿਰ ਜਿਹੜੀ ਉਹ ਬੜੀ ਹੀ ਗੂੜੀ ਹੈ, ਇਹਦੇ ਉੱਤੇ ਥੋੜ੍ਹੀ ਜਿਹੀ ਰੋਸ਼ਨੀ ਪਾਓ ਜੀ। ਬਿਲਕੁਲ, ਤੁਸੀਂ ਦੇਖੋ ਕਿ ਸਾਰੀ ਉਹਨਾਂ ਦੀ ਸ਼ਾਇਰੀ ਜਿਹੜੀ ਹੈ ਨਾ ਉਹਦੇ ਵਿੱਚ ਹਿਜਰ, ਮਲਾਲ, ਵਿਛੋੜਾ, ਮਾਏ ਨੀ ਮੈਂ ਕਿਹਨੂੰ ਆਖਾਂ, ਦਰਦ ਵਿਛੋੜੇ ਦਾ ਹਾਲ ਤਾਂ ਕੈਸਾ ਹੈ ਕਿ ਸਾਰੇ ਸ਼ਾਇਦ ਕੋਈ ਵੀ ਦੁਨੀਆ ਦਾ ਐਸਾ ਬੰਦਾ ਨਾ ਹੋਵੇ ਜਿਹੜਾ ਸਾਡੀਆਂ ਜ਼ਬਾਨਾਂ ਦੇ ਨਾਲ ਜੁੜਿਆ ਹੋਇਆ, ਉਹ ਸਿੰਧੀ, ਬਲੋਚੀ, ਪਾਕਿਸਤਾਨ ਦੇ ਕਿਸੇ ਵੀ ਇਲਾਕੇ 'ਚ ਰਹਿਣ ਵਾਲਾ, ਕਿ ਉਹ ਜਿਹੜਾ ਇਸ ਕਾਫੀ ਨੂੰ ਕਦੇ ਨਾ ਕਦੇ ਉਹਨੇ ਗੁਣਗੁਣਾਇਆ ਨਾ ਹੋਵੇ, ਮਹਿਸੂਸ ਨਾ ਕੀਤਾ ਹੋਵੇ। ਅਸਲ 'ਚ ਸ਼ਾਹ ਹੁਸੈਨ ਦੀ ਸ਼ਾਇਰੀ ਵਿੱਚ ਸਾਨੂੰ ਇੱਕ ਜਿਹੜਾ ਮਲਾਲ ਦਾ ਔਰ ਹਿਜਰ ਔਰ ਵਿਛੋੜਾ ਹੈ ਨਾ, ਅਹਿਸਾਸੇ ਜੁਰਮ ਵੀ ਹੈ, ਔਰ ਉਹ ਤਿੰਨ ਚਾਰ ਸਤਾ 'ਤੇ ਸਾਨੂੰ ਨਜ਼ਰ ਆਉਂਦਾ ਹੈ ਕਿ ਇੱਕ ਤਾਂ ਸ਼ਾਇਰ ਜਿਹੜਾ ਸੂਫੀ ਸ਼ਾਇਰ ਹੈ ਜਿਹਦੇ 'ਤੇ ਬਹੁਤ ਸਾਰੀਆਂ ਹਕੀਕਤਾਂ ਖੁੱਲ੍ਹ ਚੁੱਕੀਆਂ ਨੇ, ਉਹਦਾ ਸਭ ਤੋਂ ਵੱਡਾ ਕੰਮ ਇਹ ਹੈ ਔਰ ਖਾਹਿਸ਼ ਇਹ ਹੈ ਕਿ ਉਹ ਰੱਬ ਦੀ ਰੂਹ ਨਾਲ ਇੱਕ ਮਿਕ ਹੋਣਾ ਚਾਹੁੰਦਾ, ਕਿਉਂਕਿ ਉਹਨੂੰ ਪਤਾ ਕਿੱਥੋਂ ਆਇਆ, ਐਡੀ ਵੁਸਤ 'ਚੋਂ ਆ ਕੇ ਅਤੇ ਜਿਸਮ ਦੇ ਪਿੰਜਰੇ 'ਚ ਬੰਦ ਹੋ ਗਿਆ, ਕਿ ਉਹ ਇੱਕ ਜਿਹੜਾ ਉਹਨਾਂ ਨੂੰ ਅਹਿਸਾਸੇ ਜੁਰਮ ਦਾ ਕਿ ਹੋਰੇ ਇਸ ਦੁਨੀਆ ਵਿੱਚ ਮੇਰੇ ਕੋਲ ਕਿਹੜੇ ਕੋਈ ਖਤਾਵਾਂ ਹੋ ਜਾਣ ਕਿ ਮੇਰਾ ਉਹ ਵਸਲ ਜਿਹੜਾ ਨਾ ਮੁਕੰਮਲ ਰਹੇ। ਫਿਰ ਇੱਕ ਦੁਨੀਆ ਜਿਹੜੀ ਹੈ ਥੋੜ੍ਹੇ ਦਿਨਾਂ ਦੀ ਹੈ ਔਰ ਇਹਦੇ ਵਿੱਚ ਉਹ ਅਮਲ ਉਤਨੇ ਕੀਤੇ ਜਾ ਸਕਣ ਕਿ ਨਾ ਕੀਤੇ ਜਾ ਸਕਣ, ਤੇ ਇਸ ਤਰ੍ਹਾਂ ਫਿਰ ਔਰ ਫਿਰ ਵਿਛੋੜੇ ਦੀ ਹੂਕ ਵੀ ਰਹਿੰਦੀ ਹੈ, ਜੀ ਬਿਲਕੁਲ, ਵਾਪਸ ਦਰਿਆ 'ਚ ਮਿਲਣ ਵਾਸਤੇ, ਵਾਪਸ ਮੰਦਰ 'ਚ ਜਾਣ ਵਾਸਤੇ। ਐਸੇ ਤੁਸੀਂ ਸ਼ਾਇਰੀ ਜਿਹੜੀ ਸ਼ਾਹ ਹੁਸੈਨ ਦੀ ਸ਼ਾਇਰੀ ਵਿੱਚ ਬਹੁਤ ਸਾਰਾ ਹੈ, ਮਸਲਾ ਨੇ ਕਿ ਹਿਜਰ ਔਰ ਮਲਾਲ ਔਰ ਵਿਛੋੜੇ ਦਾ ਜਿਹੜਾ ਇੱਕ ਜ਼ਿਕਰ ਉਹ ਬਹੁਤ ਹੀ ਸਾਨੂੰ ਉੱਚੀ ਸਤ੍ਹਾ 'ਤੇ ਨਜ਼ਰ ਆਉਂਦਾ ਔਰ ਸ਼ਾਹ ਹੁਸੈਨ ਦੀ ਇੱਕ ਸ਼ਾਇਰੀ ਦੀ ਗੱਲ ਇਹ ਵੀ ਹੈ ਬਾਜਵਾ ਸਾਹਿਬ ਕਿ ਉਹਦੇ 'ਚ ਇਜਤਮਾਈ ਜਿਹੜੀ ਹੈ ਨਾ, ਮੁਸਰਤ ਦੀ ਗੱਲ, ਇਜਤਮਾਈ ਗਮ, ਇਜਤਮਾਈ ਦੁੱਖ ਦੀ ਗੱਲ ਕੀਤੀ ਗਈ ਹੈ, ਜ਼ਾਤ ਨੂੰ ਜ਼ਰਾ ਪਿੱਛੇ ਹਟ ਕੇ। ਉਹਨਾਂ ਦੀ ਕਰਾਮਾਤ ਵੀ ਦੱਸੋ ਸਾਨੂੰ ਵੀ ਤੇ ਸਾਡੇ ਵੇਖਣ ਵਾਲੇ। ਕਰਾਮਾਤ ਤੇ ਮੇਰੇ ਲਈ ਇਤਨੀਆਂ ਜ਼ਿਆਦਾ ਨੇ ਔਰ ਅਸੀਂ ਮੂਮਨ ਜਦੋਂ ਗੱਲ ਕਰਨੇ ਅਸੀਂ ਤੇ ਫਿਲਸੋਫੀਕਲੀ ਤੇ ਉਹਨਾਂ ਦੀ ਸ਼ਾਇਰੀ ਦੇ ਹਵਾਲ ਨਾਲ ਉਹਨਾਂ ਤੋਂ ਜਿਹੜਾ ਸੁਨੇਹਾ ਸਾਨੂੰ ਲੱਭਦਾ ਜੀ, ਕਿਉਂਕਿ ਕਰਾਮਾਤ ਦੇ ਹਵਾਲ ਨਾਲ ਫਿਰ ਵੇਲਾ ਲੰਘਣ ਨਾਲ ਨਾਲ ਕੁਝ ਲੋਕਾਂ ਦੇ ਇਹ ਖਿਆਲਾਤ ਵੀ ਹੁੰਦੇ ਨੇ ਕਿ ਸ਼ਾਇਦ ਕੁਝ ਚੀਜ਼ਾਂ ਉਹਦੇ ਸ਼ਾਮਲ ਕੀਤੀਆਂ ਗਈਆਂ ਹੋਣ, ਲੇਕਿਨ ਤੁਸੀਂ ਉਹਨਾਂ ਦੀ ਸਭ ਤੋਂ ਵੱਡੀ ਕਰਾਮਤ ਇਹ ਹੈ ਕਿ ਜਿਹੜੇ ਉਹਨਾਂ ਨੇ ਇੱਕ ਮਹੀਨੇ 'ਚ ਯਾਨੀ ਰਮਜ਼ਾਨ ਦੇ ਮਹੀਨੇ 'ਚ ਉਹਨਾਂ ਨੇ 23 ਪਾਰੇ 23 ਦਿਨ 'ਚ ਹਿਫਜ਼ ਕਰ ਲਏ, ਕਿ ਸ਼ਾਹ ਬਹਿਲੂਲ ਦਾ ਉਹਨਾਂ ਦੇ ਮੁਰਸ਼ਿਦ ਨੇ ਔਰ ਦਰਵੇਸ਼ ਬਹਿਲੂਲ, ਔਰ ਉਹਨਾਂ ਦੀ ਹਯਾਤੀ ਵਿੱਚ ਆਉਣ ਤੋਂ ਬਾਅਦ ਉਹ ਜਦੋਂ ਮਕਾਮਦੀਨਾ ਔਰ ਕਰਬਲਾ ਔਰ ਬਾਕੀ ਜ਼ਿਆਰਤਾਂ ਕਰਕੇ ਆਏ ਔਰ ਸ਼ਾਹ ਹੁਸੈਨ ਨੂੰ ਮਿਲੇ, ਅਤੇ ਸ਼ਾਹ ਹੁਸੈਨ ਦੀ ਜ਼ਿੰਦਗੀ 'ਚ ਸਾਨੂੰ ਬੜਾ ਵਾਜ਼ਿਆ ਫਰਕ ਨਜ਼ਰ ਆਉਂਦਾ, ਜਿਹੜਾ ਦਰਵੇਸ਼ੀ ਹਾਲ ਹੋ ਗਏ ਨੇ। ਅਤੇ ਉਹਨਾਂ ਨੇ ਉਹਨਾਂ ਨੂੰ ਹੁਕਮ ਦਿੱਤਾ, ਉਹ ਜਿਹੜੇ ਮੌਲਵੀ ਸਨ ਅਬੂ ਬਕਰ, ਉਹਨਾਂ ਨੇ ਪੁੱਛਿਆ ਕਿ ਤਰਾਵੀਆਂ ਕੌਣ ਪੜ੍ਹਾ ਰਿਹਾ, ਉਹਨਾਂ ਨੇ ਕਿਹਾ ਮੈਂ ਹੀ ਪੜ੍ਹਾ ਰਿਹਾ, ਉਹਨਾਂ ਨੇ ਕਿਹਾ ਨਹੀਂ ਸ਼ਾਹ ਹੁਸੈਨ ਨੂੰ ਕਹੋ ਇਹ ਪੜ੍ਹਾਏ। ਹੁਣ ਸ਼ਾਹ ਹੁਸੈਨ ਨੇ ਉਹ ਕਿਹਾ ਕਿ ਮੈਨੂੰ ਤਾਂ ਸਿਰਫ 7 ਸਪਾਰੇ ਆਉਂਦੇ ਨੇ, ਮੌਲਵੀ ਸਾਹਿਬ ਨੇ ਕਿਹਾ ਉਹਨਾਂ ਨੂੰ 7 ਸਪਾਰੇ ਆਉਂਦੇ ਨੇ, ਉਹਨਾਂ ਨੇ ਕਿਹਾ ਨਹੀਂ ਪੜ੍ਹਾਏਗਾ। ਉਹਨੂੰ ਰੋਜ਼ਾਨਾ ਦਾ 7, ਉਹਨੇ ਕਿਹਾ ਚਲੋ 7 ਤਾਂ ਪੜ੍ਹਾ ਨਾ, 7 ਤੋਂ ਬਾਅਦ ਰੋਜ਼ ਦਾ ਇੱਕ ਪਾਰਾ ਉਹ ਜ਼ਬਾਨੀ ਪੜ੍ਹਦੇ ਸਨ। ਇਹ ਵੀ ਬੜੀ ਇੱਕ ਵੱਡੀ ਕਰਾਮਤ ਹੈ। ਇਸੇ ਤਰ੍ਹਾਂ ਜਿਹੜੀ ਮੈਂ ਪਹਿਲਾਂ ਦੱਸਿਆ ਕਿ ਦਰਬਾਰ ਦਰਿਆ ਵਿੱਚ ਉਹ ਸੁੱਟ ਕੇ ਕਿਤਾਬ ਅਤੇ ਬਾਅਦ 'ਚ ਵਾਪਸ ਕਰ ਲੈਣੀ, ਇਹ ਵੀ ਕਰਾਮਤ ਹੈ। ਇਸੇ ਤਰ੍ਹਾਂ ਉਹਨਾਂ ਨੇ ਆਪਣੇ ਯਾਰਾਂ ਦੋਸਤਾਂ ਨੂੰ ਦੱਸਿਆ ਸੀ ਕਿ ਮੈਂ ਜਦੋਂ ਇਸ ਦੁਨੀਆ ਤੋਂ ਰੁਖਸਤ ਹੋਵਾਂਗਾ ਅਤੇ ਫਲਾਣੀ ਜਗ੍ਹਾ 'ਤੇ ਮੇਰੀ ਜਿਹੜੀ ਕਬਰ ਹੋਵੇਗੀ, ਔਰ ਫਿਰ ਇਤਨੇ ਸਾਲਾਂ ਬਾਅਦ ਇੱਥੇ ਦਰਿਆ ਦਾ ਪਾਣੀ ਆਏਗਾ, ਔਰ ਫਿਰ ਮੈਨੂੰ ਬਾਗਬਾਨਪੁਰਾ ਯਾਨੀ ਜਿਹੜਾ ਉਸ ਵੇਲੇ ਅੰਦਰੂਨੇ ਇੱਕ ਅਸਲੀ ਲਾਹੌਰ ਸੀ ਉੱਥੇ ਮੈਨੂੰ ਦਫ਼ਨ ਕੀਤਾ ਜਾਏਗਾ। ਅਤੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੱਚੀਆਂ ਹੋਈਆਂ, ਔਰ ਮੈਂ ਸਮਝਦੀ ਹਾਂ ਕਿ ਜਿਹੜੇ ਸੂਫੀ ਔਰ ਵਲੀ ਨੇ ਉਹਨਾਂ ਦਾ ਦਿਲ ਇੱਕ ਆਇਨਾ ਹੁੰਦਾ, ਉਹਨਾਂ ਨੂੰ ਜਿਹੜੀ ਇੱਕ ਤਕਦੀਰ ਦੇ ਮੱਥੇ 'ਤੇ ਲਿਖੀ ਹੋਈ ਚੀਜ਼ ਹੁੰਦੀ ਹੈ ਉਹ ਨਜ਼ਰ ਆ ਜਾਂਦੀ ਹੈ। ਔਰ ਬਲਕਿ ਅਕਬਰ ਬਾਦਸ਼ਾਹ ਦੇ ਦੌਰ 'ਚ ਜਦੋਂ ਉਹਨਾਂ ਦੇ ਦੁੱਲਾ ਭੱਟੀ ਦਾ ਵੀ ਜਿਹੜਾ ਵਾਕਿਆ ਹੈ, ਤੁਸੀਂ ਦੇਖੋ ਦੁੱਲਾ ਭੱਟੀ ਨੂੰ ਜਦੋਂ ਫਾਂਸੀ ਦਿੱਤੀ ਜਾ ਰਹੀ ਸੀ ਤਾਂ ਸ਼ਾਹ ਹੁਸੈਨ ਨੇ ਜਿਹੜੀਆਂ ਜਿਹੜੀਆਂ ਗੱਲਾਂ ਕੀਤੀਆਂ ਅਲੀ ਕੋਤਵਾਲ ਦੇ ਬਾਰੇ 'ਚ ਨਾਲ ਖਲੋ ਕੇ ਔਰ ਇੱਕ ਜੁਰਤ ਵਾਲਾ ਸੂਫੀ ਸ਼ਾਇਰ ਸਾਡਾ, ਔਰ ਉਹ ਸਾਰੀਆਂ ਗੱਲਾਂ
ਸਾਬਤ ਹੋ ਗਈਆਂ, ਉਹਨੇ ਕਿਹਾ ਕਿ ਤੂੰ ਤਾਂ ਮੈਨੂੰ ਮਾਰਨਾ ਚਾਹੁੰਦਾ, ਮੈਨੂੰ ਤੂੰ ਗ੍ਰਿਫਤਾਰ ਕਰਨਾ ਚਾਹੁੰਦਾ, ਤੇਰੇ ਨਾਲ ਤਾਂ ਆਪ ਹੈ ਕੁਝ ਹੋਣਾ। ਔਰ ਫਿਰ ਉਹ ਹੀ ਅਕਬਰ ਬਾਦਸ਼ਾਹ ਨੇ ਸਾਰੀਆਂ ਸਜ਼ਾਵਾਂ ਅਲੀ ਕੋਤਵਾਲ ਨੂੰ ਦਿੱਤੀਆਂ ਔਰ ਇੱਕੋ ਹੀ ਕਬਰਸਤਾਨ 'ਚ ਦੁੱਲਾ ਪੱਟੀ ਅਤੇ ਅਲੀ ਕੋਤਵਾਲ ਨੂੰ ਦਫਨ ਕੀਤਾ ਗਿਆ। ਅਤੇ ਮੇਰੇ ਖਿਆਲ ਹੈ ਕਿ ਇਹ ਕਰਾਮਤਾਂ ਵਿੱਚ ਹੀ ਹੈ ਕਿ ਇੱਕ ਸੂਫੀ ਨੂੰ ਆਉਣ ਵਾਲੇ ਵੇਲੇ ਦਾ ਵੀ ਪਤਾ ਹੁੰਦਾ, ਔਰ ਇਹ ਕੋਈ ਐਸੀ ਹਨੂਨੀ ਗੱਲ ਨਹੀਂ ਹੈ, ਕਿਉਂਕਿ ਜਦੋਂ ਰੂਹ ਸਾਡੀ ਜਿਹੜੀ ਹੈ, ਔਰ ਸ਼ਾਹ ਹੁਸੈਨ ਨੇ ਵੀ ਕਿਹਾ ਕਿ ਸਾਡੀ ਰੂਹ ਜਿਹੜੀ ਰੂਹ ਹੈ ਮੁਤਲਕ ਨਾਲ ਵਿਸਾਲ ਕਰਦੀ ਹੈ, ਮਿਲੀ ਹੁੰਦੀ ਹੈ, ਅਤੇ ਫਿਰ ਉਹ ਇੱਕ ਤਰ੍ਹਾਂ ਦੀਆਂ ਕੰਮ ਹੁੰਦੇ ਦੇਖ ਰਹੀ ਹੁੰਦੀ ਹੈ ਉਹਨੂੰ, ਇੱਕ ਜਿਸ ਤਰ੍ਹਾਂ ਇੱਥੇ ਪਲੇ ਹੋ ਰਿਹਾ ਅਤੇ ਸਾਹਮਣੇ ਬਹਿ ਕੇ ਕੋਈ ਬੰਦਾ ਦੇਖ ਰਿਹਾ ਨਾ, ਜਿਸ ਤਰ੍ਹਾਂ ਇਹਨੂੰ ਪਤਾ ਲੱਗ ਰਿਹਾ ਹੁੰਦਾ ਕਿ ਆਲਮੀ ਅਰਵਾਹ 'ਚ ਕੀ ਪਲੈਨ ਕੀਤਾ ਜਾ ਰਿਹਾ, ਕੀ ਹੋ ਰਿਹਾ, ਔਰ ਲੁਕਾਈ ਵੀ ਕਿਰਦਾਰ ਬਣ ਕੇ ਉਹਦੇ ਸਾਹਮਣੇ ਇੱਕ ਰੰਗ ਜਿਹਾ ਬਣਾ ਕੇ ਇੱਕ ਨਾਟਕ ਜਿਹਾ ਕਰ ਰਹੀ ਹੁੰਦੀ। ਮੇਲਾ ਚਰਾਗਾਂ ਵੀ ਹੁੰਦਾ ਸੀ ਲਾਹੌਰ ਦੇ ਵਿੱਚ ਕਿਸੇ ਜ਼ਮਾਨੇ 'ਚ, ਉਹ ਇੱਕ ਪਹਿਚਾਣ ਬਣ ਗਈ। ਮੈਂ ਤਾਂ ਮੇਲਾ ਸ਼ਾਲਾ ਮਾਰਗਾ ਵੀ ਪੜ੍ਹਿਆ ਕਿਤਾਬ ਦੇ ਵਿੱਚ, ਹੈ ਨਾ, ਉਰਦੂ ਦੀ ਕਿਤਾਬ 'ਚ ਪੜ੍ਹਿਆ ਹੈ, ਅਤੇ ਉਹ ਰੰਗ ਮੇਲੇ ਦਾ ਕੁਝ ਹੋ ਗਿਆ, ਮੇਲਾ ਜਿਹੜਾ ਉਹ ਬਦਲਦਾ ਜਾਂਦਾ, ਰੌਣਕ ਹੋ ਜਾਊ ਘੱਟ ਹੋਵੇ ਵੀ ਹੁੰਦਾ ਨਾ, ਅਤੇ ਰੌਣਕ ਕਿਤੇ ਘੱਟ ਹੀ ਗਈ ਹੈ। ਤੁਹਾਨੂੰ ਕੀ ਲੱਗਦਾ ਕਿ ਸਾਡੀ ਜਿਹੜਾ ਦੁਨੀਆ ਦਾ ਮੇਲਾ ਇਹਦੇ 'ਚ ਵੀ ਕਿਆ ਘੱਟੀ ਹੈ? ਮੇਰੇ ਖਿਆਲ ਹੈ ਕਿ ਕੁਝ ਤਾਂ ਅਸਰ ਪਿਆ ਜਿਹੜਾ ਵਬਾਅ ਦੇ ਹਵਾਲੇ ਨਾਲ ਅਸੀਂ ਗੱਲ ਕਰੀਏ, ਅਤੇ ਦੁਨੀਆ ਦੀ ਰੌਣਕ ਜਿਹੜੀ ਹੈ, ਦੁਨੀਆ ਦਾ ਇੱਕ ਮੇਲਾ, ਜਿਸ ਤਰ੍ਹਾਂ ਅਸੀਂ ਮੁਲਕੋਂ ਬਾਹਰ ਜਾਂਦੇ ਸਾਂ ਅਤੇ ਰਸ਼ ਹੀ ਰਸ਼ ਸੜਕਾਂ ਭਰੀਆਂ, ਹੁਣ ਉਸ ਤਰ੍ਹਾਂ ਦਾ ਨਹੀਂ ਹੈ। ਲੇਕਿਨ ਅਗਰ ਅਸੀਂ ਮੇਲਾ ਚਿਰਾਗਾਂ ਦੀ ਗੱਲ ਕਰੀਏ ਅੱਜ ਦੀ ਔਰ ਅੱਜ ਤੋਂ ਕਾਫੀ ਸਾਲ ਪਹਿਲਾਂ ਦੀ, ਤਾਂ ਮੇਰੇ ਖਿਆਲ ਉਹਦੇ 'ਚ ਵੀ ਫਰਕ ਪਿਆ, ਜਿਸ ਤਰ੍ਹਾਂ ਬਹੁਤ ਜ਼ਿਆਦਾ ਫਰਕ ਪਿਆ ਕਿ ਇੱਕ ਤਾਂ ਦੌਰ ਐਸਾ ਪਾਕਿਸਤਾਨੀ ਕੌਮ ਨੇ ਦੇਖਿਆ ਕਿ ਜਦੋਂ ਸਾਰੇ ਹੀ ਮੇਲੇ ਠੇਲੇ ਮੁੱਕ ਗਏ ਸੀ, ਕਿਉਂਕਿ ਅਸੀਂ ਬੜੀ ਅਜ਼ਮਾਇਸ਼ 'ਚ ਗੁਜ਼ਰ ਰਹੇ ਸਾਂ। ਲੇਕਿਨ ਰੱਬ ਦਾ ਸ਼ੁਕਰ ਹੈ ਕਿ ਪਿਛਲੇ ਕੁਝ ਸਾਲ 6 ਸਾਲਾਂ ਤੋਂ ਇਹ ਦੁਬਾਰਾ ਸ਼ੁਰੂ ਹੋ ਗਿਆ, ਔਰ ਪਿਲਾਕ ਨੂੰ ਇਜ਼ਾਜ਼ ਵੀ ਹਾਸਲ ਹੈ ਕਿ ਅਸੀਂ ਇਹਨੂੰ ਦੁਬਾਰਾ ਇੱਕ ਸਰਕਾਰੀ ਸਤ੍ਹਾ 'ਤੇ ਇਸ ਮੇਲੇ ਨੂੰ ਕੀਤਾ। ਅਤੇ ਅਲੀ ਉਸਮਾਨ ਬਾਜਵਾ ਸਾਹਿਬ, ਤੁਸੀਂ ਦੇਖੋ ਮੇਲੇ ਦੇ ਨਾਲ ਵੀ ਬੜੀਆਂ ਰੌਣਕਾਂ ਜੁੜੀਆਂ ਹੁੰਦੀਆਂ ਨੇ, ਕਿਉਂਕਿ ਇਹਦੇ ਲਈ ਤੁਹਾਨੂੰ ਕੋਈ ਟਿਕਟ ਲੈ ਕੇ ਨਹੀਂ ਜਾਣਾ ਪੈਂਦਾ, ਬਿਲਕੁਲ ਤੁਹਾਨੂੰ ਕਿਸੇ ਸੱਦੇ ਦੀ ਲੋੜ ਨਹੀਂ। ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ ਨਾ, ਕਿਸੇ ਨੂੰ ਕੋਈ ਸੱਦਾ ਵਟਸਐਪ 'ਤੇ ਭੇਜਣੇ ਆ, ਈਮੇਲ ਕਰਨੇ, ਹਰ ਤਰ੍ਹਾਂ ਦਾ ਬੰਦਾ, ਹਰ ਤਰ੍ਹਾਂ ਦੀ ਸਵਾਣੀ, ਬੱਚਾ, ਵਡੇਰਾ, ਹਰ ਉੱਥੇ ਆਇਆ ਹੁੰਦਾ, ਹਰ ਆਇਆ ਹੁੰਦਾ, ਪਰ ਦੁਨੀਆ ਦਾ ਇੱਕ ਰੰਗ ਬਣਦਾ, ਰੰਗ ਬਣਦਾ, ਔਰ ਕੋਈ ਬੰਦਾ ਉੱਥੇ ਖਲੋਤਾ ਹੈ, ਕੋਈ ਭੰਗੜਾ ਪਾ ਰਿਹਾ, ਕੁਝ ਗਾ ਰਿਹਾ, ਕੋਈ ਖਾਂਦਾ ਪਿਆ, ਕੋਈ ਪੂਰੀਆਂ ਖਾਂਦਾ, ਕੋਈ ਪੰਗੂੜੇ ਲੈ ਰਿਹਾ, ਕੋਈ ਕੁਝ ਕਰ ਚ ਬੰਗਾ ਖਰੀਦ ਰਿਹਾ, ਔਰ ਮੇਲਾ ਹੁੰਦਾ ਕਿ ਜਿਹਦੇ 'ਚ ਹਰ ਉਮਰ ਦੇ ਬੰਦੇ ਲਈ ਕੋਈ ਨਾ ਕੋਈ ਦਿਲਚਸਪੀ ਦਾ ਸਮਾਨ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਨਾ, ਬੱਚੇ ਪੰਗੂੜੇ ਲੈ ਰਹੇ ਨੇ, ਜਲੇਬੀਆਂ ਨਿਕਲ ਰਹੀਆਂ ਨੇ, ਸਾਡੇ ਜਿਹੜੇ ਰਵਾਇਤੀ ਖਾਣੇ ਨੇ, ਅਸਲ 'ਚ ਜਿਹੜਾ ਕਲਚਰ ਹੈ ਇਹਦਾ ਅਸੀਂ ਅਗਰ ਇੱਕ ਲਾਈਨ 'ਚ ਕਰੀਏ ਨਾ, ਤਾਂ ਕਲਚਰ ਦਾ ਮਤਲਬ ਇਹ ਕਿ ਲੋਕਾਂ ਨੂੰ ਖੁਸ਼ ਹੋਣ ਦਾ ਮੌਕਾ ਮਿਲ ਜਾਏ, ਲੋਕਾਂ ਨੂੰ ਕਥਾਰਸਿਸ ਕਰਨ ਦਾ ਮੌਕਾ ਦੇਣਾ। ਜਦੋਂ ਤੁਸੀਂ ਜਾਂਦੇ ਹੋ ਕਿਧਰੇ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹੋ, ਤੁਸੀਂ ਆਪਣੇ ਜਿਹੜੇ ਤੁਹਾਡੇ ਦੋਸਤਾਂ ਤੋਂ ਇਲਾਵਾ ਦੂਸਰੇ ਤਬਕੇ ਦੇ ਲੋਕ ਨੇ, ਉਹਨਾਂ ਨੂੰ ਤੁਸੀਂ ਮਿਲਦੇ ਹੋ, ਗੱਲ ਕਰਦੇ ਹੋ, ਔਰ ਤੁਸੀਂ ਕੁਝ ਸਿੱਖਦੇ ਹੋ ਉਹਨਾਂ ਕੋਲੋਂ, ਤੁਸੀਂ ਕੁਝ ਉਹਨਾਂ ਨੂੰ ਦਿੰਦੇ ਹੋ ਆਪਣੇ ਹਵਾਲੇ ਨਾਲ, ਕੁਝ ਸਿਖਾਉਂਦੇ ਹੋ ਆਪਣੀ ਅਮਲਾਂ ਨਾਲ। ਅੱਛਾ, ਕਿਸੇ ਅਗਲੇ ਸ਼ਾਇਰ, ਕਿਸੇ ਸੂਫੀ ਬਾਬੇ 'ਤੇ ਫਿਰ ਢੇਰਾਂ ਢੇਰ ਗੱਲਾਂ ਕਰਾਂਗੇ ਡਾਕਟਰ ਸਾਹਿਬ, ਅਤੇ ਵੇਲੇ ਦੀ ਥੋੜ੍ਹੀ ਜਿਹੀ ਘਾਟ ਹੋ ਗਈ ਹੈ, ਅਤੇ ਹੁਣ ਅਸੀਂ ਜਿਹੜਾ ਹੈ ਇੱਕ ਕਲਾਮ ਵੱਲ ਵਧਨੇ, ਅਤੇ ਜਿਹੜੇ ਆਪਣੇ ਨਾਜ਼ਰੀਨ ਨੇ ਉਹਨਾਂ ਨੇ ਕਲਾਮ ਸੁਣਾਉਣੀ ਹੈ। ਜੀ ਨਾਜ਼ਰੀਨ, ਕਲਾਮ ਦਾ ਵੇਲਾ ਹੋ ਗਿਆ, ਇਹ ਕਲਾਮ ਤੁਸੀਂ ਵੀ ਸੁਣੋ, ਅਸੀਂ ਵੀ ਸੁਣਨੇ ਹਾਂ ਅਤੇ ਰੂਹ ਤਾਜ਼ਾ ਕਰਨੇ ਹੈ।
दफ़ा फिर मुड़ के वापस आ गया पाकिस्तान टैलीविजन लाहौर सेंटर से। तो मेरा नाँ अली उस्मान बाजवा, मेरे नाल ने सोनिया, प्रोग्राम का नाँ है अज का मेहमान। और ब्रेक तो पहले तुसी डॉक्टर सुगरा सदफ दी गल्लां सुन रहे सो, जान रहे सो कि माधो लाल हुसैन कौन सन, उन्हां दा की कलाम सी, ते उहदे विच सानू की एक नतीजा मिलता है, एक सबक मिलता है। इस तरह तुसी एक जिहड़ा सूफियाना कलाम सुनिया, रूह ताज़ा की थी। और स्टूडियो दे विच जिवें कि तुहानू पहले पता, जिहड़े शुरू तो साढ़े नाल प्रोग्राम दे नाल जुड़े हुए हैं उन्हां नूं पता है कि एक पेंटर भी साढ़े नाल मौजूद ने, इस टाइम पेंटिंग कर भी रही ने। उन्हां कोलों जानने आ कि कित्थे तक पहुँचे ने, वाई बी जी कित्थे तक पहुँची है जी, कित्थों तक ढगे पहुँच गए, किसान कितने तक चल गए। पेंटिंग की है ते ऐसे कलर परे ने, मतलब खेत रहंदे ने ते दरख्त, यानी जेड़ा वसेब है साडा, ग्रीनरी जेड़ी है, हां जी ग्रीनरी रह गई है, मिट्टी तुसी विखाती है जी, ते जेड़े जानवर ने लाइफ स्टॉक है वो भी तुसी विखाता है, और जेड़े वर्किंग क्लास है वो भी तुसी विखाती है। हुण जेड़ा रंग भरना है वो हरा रंग है ना जी, और कुछ ਪੱਖੂ ਪੰਛੀ ਹੋਣਗੇ ਦੇ ਵਿੱਚ, ਕਪਰਿੰਦੇ ਹੋਣਗੇ ਜੀ ਜੀ, ਮੁਰਗਾਬੀਆਂ ਹੋਣਗੀਆਂ, ਮੁਰਗਾਬੀਆਂ ਹੋਣਗੀਆਂ। ਅੱਛਾ ਵਾਹ ਜੀ ਵਾਹ, ਕੂੰਜ ਹੋਏਗੀ, ਕੂੰਜ ਵਿਛੜੀ, ਕੂੰਜ ਕਤਾਰੋਂ, ਉਹ ਵੀ ਤੁਸੀਂ ਬਣਾਓਗੇ ਹੈ ਜੀ ਜੀ, ਵਾਹ ਜੀ ਵਾਹ ਜੀ। ਨਾਜ਼ਰੀਨ, ਅਤੇ ਇਹ ਪੇਂਟਿੰਗ ਜਿਹੜੀ ਹੈ ਇਹ ਨਾਲੋਂ ਨਾਲ ਬਣਦੀ ਜਾ ਰਹੀ ਹੈ, ਬੜੀ ਸੋਹਣੀ ਇੱਕ ਪੇਂਟਰ, ਯੰਗ ਪੇਂਟਰ ਸਾਡੇ ਨਾਲ ਮੌਜੂਦ ਨੇ ਔਰ ਪੇਂਟਿੰਗ ਬਣਾ ਵੀ ਰਹੀਆਂ ਨੇ। ਪ੍ਰੋਗਰਾਮ ਦੇ ਐਂਡ ਤੱਕ ਤੁਸੀਂ ਇੱਕ ਬੜੀ ਖੂਬਸੂਰਤ ਪੇਂਟਿੰਗ ਦੇਖੋਗੇ, ਲੇਕਿਨ ਪੇਂਟਿੰਗ ਦੇ ਨਾਲ ਨਾਲ ਤੁਹਾਨੂੰ ਪਤਾ ਹੈ ਕਿ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸਕਿੱਲਸ ਹੁੰਦੀਆਂ ਨੇ ਲੋਕਾਂ ਦੇ ਵਿੱਚ, ਕੁਝ ਹਾਰਡ ਸਕਿੱਲਸ ਹੁੰਦੀਆਂ ਨੇ, ਕੁਝ ਸੌਫਟ ਸਕਿੱਲਸ ਹੁੰਦੀਆਂ ਨੇ। ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਸੌਫਟ ਸਕਿੱਲ ਜਿਹੜੀਆਂ ਨੇ ਉਹਨਾਂ ਦੀ ਅਹਿਮੀਅਤ ਜ਼ਿਆਦਾ ਵੱਧ ਗਈ ਹੈ, ਕਿਉਂਕਿ ਲੋਕ ਕਿਤੇ ਨਾ ਕਿਤੇ ਸ਼ਾਇਦ ਬੋਲਣਾ ਹੀ ਭੁੱਲ ਗਏ ਨੇ। ਤੁਸੀਂ ਮੈਸੇਜ ਲਿਖੀ ਜਾ ਰਹੇ ਹੋ, ਈਮੇਲ ਰਿਸੀਵ ਕਰਦੇ ਹੋ, ਸੋਸ਼ਲ ਮੀਡੀਆ ਵਰਤਦੇ ਹੋ, ਸਭ ਕੁਝ ਕਰਦੇ ਹੋ, ਪਰਸਨ ਟੂ ਪਰਸਨ ਇੰਟਰੈਕਸ਼ਨ ਘੱਟ ਗਿਆ, ਪਰਸਨ ਟੂ ਪਰਸਨ ਇੰਟਰੈਕਸ਼ਨ ਘਟਿਆ ਅਤੇ ਤੁਹਾਡੀ ਲਫਜ਼ਾਲੀ ਘੱਟ ਗਈ, ਤੁਹਾਡੀ ਵੋਕੈਬਲਰੀ ਘੱਟ ਗਈ, ਤੁਹਾਡੇ ਚਿਹਰੇ ਦੇ ਐਕਸਪ੍ਰੈਸ਼ਨ ਹੀ ਤੁਹਾਨੂੰ ਭੁੱਲ ਗਏ ਤੁਸੀਂ ਕਿਸ ਤਰ੍ਹਾਂ ਦੇ ਦੇਣੇ ਨੇ। ਮੈਕਸੀਮਮ ਤੁਸੀਂ ਵੈਬਕੈਮ ਨੂੰ ਵੇਖਦੇ ਹੋ ਜਾਂ ਮੋਬਾਈਲ ਨੂੰ ਵੇਖਦੇ ਹੋ, ਬੰਦੇ ਨੂੰ ਨਹੀਂ ਵੇਖਦੇ। ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਬਾਰੇ ਵੀ ਐਕਸਪਰਟਸ ਸਾਡੇ ਨਾਲ ਜਿਹੜੇ ਨੇ ਇਸ ਟਾਈਮ ਮੌਜੂਦ ਨੇ। ਜਨਾਬ, ਇਹ ਬਾਡੀ ਲੈਂਗੁਏਜ ਕੀ ਹੁੰਦੀ ਹੈ, ਫੇਸ ਰੀਡਿੰਗ ਕੀ ਹੁੰਦੀ ਹੈ, ਇਸੇ ਤਰ੍ਹਾਂ ਬਿਹੇਵੀਅਰ ਜਿਹੜਾ ਹੁੰਦਾ ਇਨਸਾਨ ਦਾ ਉਹ ਕੀ ਹੈ, ਉਹਦੀ ਕੰਸਲਟੈਂਸੀ ਵੀ ਕਰਦੇ ਨੇ, ਫੈਕਲਟੀ ਕੋਚਿੰਗ ਵੀ ਕਰਦੇ ਨੇ, ਔਰ ਮਾਇੰਡ ਸਾਇੰਸ ਟ੍ਰੇਨਰ ਹੈਗੇ ਨੇ। ਲੈਫਟੀਨੈਂਟ ਕਰਨਲ ਰਿਟਾਇਰਡ ਫਾਰੂਕ ਸਈਦ ਸਾਡੇ ਨਾਲ ਇਸ ਵਕਤ ਮੌਜੂਦ ਨੇ ਜੀ, ਆਇਆਂ ਨੂੰ ਕਹਿੰਦੇ ਆਪਣੇ ਪ੍ਰੋਗਰਾਮ ਦੇ ਵਿੱਚ। ਬਹੁਤ ਸ਼ੁਕਰੀਆ ਸਰ, ਤੁਸੀਂ ਮੈਨੂੰ ਇਨਵਾਈਟ ਕੀਤਾ ਔਰ ਪਹਿਲੀ ਦਫਾ ਮੈਨੂੰ ਚਾਂਸ ਮਿਲਿਆ ਇਸ ਜਗ੍ਹਾ 'ਤੇ ਆਉਣ ਦਾ। ਇਨਸ਼ਾਅੱਲਾ ਤਾਲਾ ਮੈਂ ਕੋਸ਼ਿਸ਼ ਕਰਾਂਗਾ ਕਿ ਜੋ ਵੀ ਕੁਛ ਮੇਰੇ ਕੋਲ ਹੈ ਥੋੜ੍ਹੇ ਜਿਹੇ ਵਕਤ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਸ਼ੇਅਰ ਕਰ ਸਕਦਾ। ਤੁਹਾਡੇ ਹੋਣ ਨਾਲ ਸਾਨੂੰ ਬੜਾ ਫਾਇਦਾ ਹੋ ਜਾਏਗਾ, ਕਿਉਂਕਿ ਸਾਡੇ ਕੋਲ ਵੀ ਇੱਕ ਸੌਫਟ ਸਕਿੱਲ ਹੈ ਨਾ ਸੋਨੀਆ ਬੋਲਣ ਦੀ, ਅਤੇ ਇਹਨਾਂ ਕੋਲ ਜਦੋਂ ਪੁੱਛਾਂਗੇ ਉਹ ਹੋਰ ਇੰਪਰੂਵ ਹੋ ਜਾਏਗੀ, ਹੈ ਨਾ ਜੀ। ਇਨਸ਼ਾਅੱਲਾ ਸਰ, ਇਨਸ਼ਾਅੱਲਾ ਅਸੀਂ ਇੱਕ ਦੂਸਰੇ ਕੋਲ ਜ਼ਰੂਰ ਸਿੱਖਾਂਗੇ, ਇਨਸ਼ਾਅੱਲਾ ਜ਼ਰੂਰ ਸਿੱਖਾਂਗੇ। ਔਰ ਸਾਡਾ ਪਹਿਲੇ ਤਾਂ ਦੱਸੋ ਕਿ ਸਾਡਾ ਸੈੱਟ ਕੈਸਾ ਲੱਗ ਰਿਹਾ, ਲੱਗ ਰਿਹਾ ਨਾ ਪੰਜਾਬ ਵਿੱਚ ਹੀ ਬੈਠੇ ਹੋਏ ਹਾਂ ਹਰ ਪਾਸੇ। ਸਰ ਮੈਂ ਬਹੁਤ, ਮੈਨੂੰ ਖੁਸ਼ੀ ਹੋਈ, ਮੈਂ ਦੇਖਿਆ ਕਿ ਸਾਡਾ ਜਿਹੜਾ ਨਾ ਪੂਰੇ ਦਾ ਪੂਰਾ ਰਵਾਇਤੀ ਸਮਾਨ ਇੱਥੇ ਪਿਆ, ਕਲਚਰ ਜਿਹੜਾ ਨਜ਼ਰ ਆ ਰਿਹਾ, ਕੜੇ ਰੱਖੇ ਹੋਏ ਨੇ, ਛਾਬੇ ਪਏ ਹੋਏ ਨੇ, ਈਵਨ ਜਿਹੜਾ ਤੁਸੀਂ ਮੇਜ਼ ਬਣਾਏ ਨੇ ਸਰ, ਕੁਰਸੀ ਜਿਹੜੀ ਹੈ, ਇਹ ਵੀ ਸਾਡਾ ਕਲਚਰ ਜਿਹੜਾ ਨਾ ਡਿਪਿਕਟ ਕਰ ਰਿਹਾ ਮੁਕੰਮਲ ਤੌਰ 'ਤੇ। ਅਸੀਂ ਕ੍ਰੈਡਿਟ ਦੇਵਾਂਗੇ ਉਸ ਬੰਦੇ ਨੂੰ, ਉਸ ਟੀਮ ਨੂੰ ਵੀ, ਕਿ ਜਿਨ੍ਹਾਂ ਨੇ ਇਹ ਸੈੱਟ ਸਜਾਇਆ ਹੈ, ਜਿਨ੍ਹਾਂ ਨੇ ਸੈੱਟ ਡਿਜ਼ਾਇਨਰ ਜਿਹੜੇ, ਜ਼ਾਹਰ ਟੀਮ ਵਰਕ ਹੁੰਦਾ, ਅਸੀਂ ਤਾਂ ਕੈਮਰੇ 'ਤੇ ਨਜ਼ਰ ਆ ਰਹੇ ਹਾਂ, ਲੇਕਿਨ ਸਾਰੀ ਟੀਮ ਜਿਹੜੀ ਹੈ ਪਿੱਛੇ ਕੰਮ ਕਰ ਰਹੀ ਹੈ, ਅਤੇ ਸੈੱਟ ਡਿਜ਼ਾਇਨਰ ਨੇ ਬੜੇ ਖੂਬਸੂਰਤ, ਆਮਨਾ ਮਹਿਤਾਬ ਉਹਨਾਂ ਦਾ ਨਾਂ ਹੈ, ਔਰ ਕਾਇਨਾਤ ਵੀ ਉਹਨਾਂ ਦੇ ਨਾਲ, ਉਹਨਾਂ ਨੇ ਵੀ ਹੱਥ ਜਿਹੜਾ ਵੰਡਾਇਆ ਹੈ, ਔਰ ਇੱਕ ਅਜ਼ਿਊਮ ਕੀਤਾ, ਪਰਸੀਵ ਕੀਤਾ ਪਹਿਲੇ, ਔਰ ਫਿਰ ਉਹਨੂੰ ਐਗਜੀਕਿਊਟ ਕੀਤਾ, ਅਤੇ ਅੱਜ ਅਸੀਂ ਇਸ ਸੈੱਟ 'ਤੇ ਬੈਠੇ ਹਾਂ ਔਰ ਬੜਾ ਸੋਹਣਾ ਵਧੀਆ ਪ੍ਰੋਗਰਾਮ ਕਰ ਰਹੇ ਹਾਂ। ਤੁਸੀਂ ਆਏ ਹੋ, ਵਧੀਆ ਲੱਗ ਰਿਹਾ। ਪਹਿਲੇ ਤਾਂ ਆ ਜਿਹੜੇ ਮੈਂ ਟਰਮਾਂ ਦੱਸੀਆਂ ਨੇ, ਥੋੜ੍ਹੀਆਂ ਲੋਕਾਂ ਵਾਸਤੇ, ਆਮ ਲੋਕਾਈ ਵਾਸਤੇ ਸ਼ਾਇਦ ਨਵੀਆਂ ਵੀ ਹੋਣ, ਬਿਲਕੁਲ ਜਿਹੜੇ ਵੇਖ ਰਹੇ ਨੇ, ਇਹਨੂੰ ਥੋੜ੍ਹਾ ਇਲੈਬੋਰੇਟ ਕਰ ਦਿਓ, ਵਟ ਇਜ਼ ਬਾਡੀ ਲੈਂਗੁਏਜ, ਵਟ ਇਜ਼ ਫੇਸ ਰੀਡਿੰਗ, ਔਰ ਫਿਰ ਇਹ ਫੈਕਲਟੀ ਕੋਚਿੰਗ ਕੀ ਚੀਜ਼ ਹੈਗੀ ਹੈ। ਸਰ, ਦੁਨੀਆ 'ਚ ਸਭ ਨਾਲੋਂ ਵੱਡਾ ਪ੍ਰੋਬਲਮ ਜਿਹੜਾ ਹੈ ਇਸ ਵਕਤ ਉਹ ਬਿਹੇਵੀਅਰ ਦਾ, ਵਰਤਾਓ। ਤੁਸੀਂ ਕਾਰ 'ਚ ਬੱਚੇ ਦਾ ਬਿਹੇਵੀਅਰ ਦੇਖ ਲਵੋ, ਵੱਡੇ ਦਾ ਬਿਹੇਵੀਅਰ ਦੇਖ ਲਓ, ਦਫ਼ਤਰ 'ਚ ਬਿਹੇਵੀਅਰ ਦੇਖ ਲਓ, ਬਾਜ਼ਾਰ 'ਚ ਦੇਖ ਲਓ, ਸੱਸ ਨੌਂ ਦੀ ਲੜਾਈ ਦੇਖ ਲਵੋ, ਬਿਹੇਵੀਅਰ ਸਭ ਨਾਲ ਵੱਡਾ ਪ੍ਰੋਬਲਮ ਹੈ। ਔਰ ਇਸ ਨਾਲ ਵੱਡਾ ਇਸ਼ੂ ਹੈ ਕਿ ਦੁਨੀਆ ਦੇ ਕਿਸੇ ਵੀ ਸਕੂਲ ਦੇ ਵਿੱਚ ਬਿਹੇਵੀਅਰ ਨਹੀਂ ਪੜ੍ਹਾਇਆ ਜਾਂਦਾ ਸਰ। ਅਸੀਂ ਰੋਜ਼ਾਨਾ ਕਹਿੰਦੇ ਹਾਂ ਜੀ, ਪੜ੍ਹ ਤੇ ਤੂੰ ਗਿਆ, ਪਰ ਪੜ੍ਹਾਈ ਨੇ ਤੇਰਾ ਕੁਛ ਨਹੀਂ ਵਿਗਾੜਿਆ, ਅਕਲ ਨਹੀਂ ਆਈ, ਅਕਲ ਨਹੀਂ ਆਈ। ਜਾਂ ਅਗਰ ਤੁਸੀਂ ਬਿਹੇਵੀਅਰ ਲੋਕਾਂ ਦਾ ਦੇਖੋ, ਤਾਂ ਤੁਸੀਂ ਸੀਟ ਦੇ ਜਿਹੜਾ ਪਰਲੀ ਤਰਫ ਜਿਹੜਾ ਬੰਦਾ ਬੈਠਾ ਹੁੰਦਾ, ਬਹੁਤ ਜ਼ਿਆਦਾ ਤਾਲੀਮ ਯਾਫਤਾ ਹੁੰਦਾ ਸਰ, ਤਾਲੀਮ ਯਾਫਤਾ, ਲੇਕਿਨ ਤੁਸੀਂ ਉਹਦੇ ਕੋਲ ਜਾਂਦੇ ਹੋ, ਡਰ ਰਹੇ ਹੁੰਦੇ ਹੋ, ਕਿਉਂ? ਇਹਦਾ ਮਤਲਬ ਹੈ ਕਿ ਉਹ ਤੁਹਾਨੂੰ ਇੰਨਾ ਵੈਲਕਮ ਨਹੀਂ ਕਰ ਰਿਹਾ ਹੁੰਦਾ।
अगर असी किसी तरीके ना लोगों का बिहेवियर की ट्रेनिंग करवाना शुरू कर दिए, ईक्यू जिन असी कहने इमोशनल कोशेंट, असी आईक्यू 20% है तो ईक्यू 80% है, और ईक्यू असी छड़िया, इमोशनल कोशेंट असी छड़िया, बिल्कुल कोई नहीं दसदा। किसी एक स्कूल के टीचर ने मैं दसिया, सर असी तो दुआ के टाइम से लप्पे आती के टाइम से बड़े लैक्चर देने, तो मैं उन्होंने पूछा सर फिजिक्स के तो 200 पीरियड होंगे ने, कैमिस्ट्री के भी 150 होंगे ने, बायोलॉजी के भी इन्ने होंगे ने, तो बिहेवियर वास्ते सिर्फ तुम जो ना पहले 5 मिनट रखे ने सुबह, सर मेरा ख्याल आने वास्ते सोचने की जरूरत है, नवे टीचर इंप्लॉय करने की जरूरत है, ताकि ऐसी स्टेज ही ना आए कि लड़ाइया होन और उस तो बाद साइकोलॉजिस्ट की जरूरत पे, सू पार्क बनाने की जरूरत है, हस्पताल बाद च बनने की जरूरत है। बिल्कुल। नंबर टू नाओ सर, फेस रीडिंग, बॉडी रीडिंग, बिहेवियर के भी सर, कम्युनिकेशन के जो अं गल कर रहे हैं जी, तो सिर्फ अल्फाज की 7 to 10% तक वैल्यू है सर, ਤੁਹਾਡੇ ਫੇਸ਼ੀਅਲ ਐਕਸਪ੍ਰੈਸ਼ਨ ਤੁਸੀਂ ਦੇਖੋ ਨਾ ਸਰ, ਤੁਸੀਂ ਚਿਹਰਾ ਨੀਚੇ ਕਰ ਰਹੇ ਹੋ, ਚਿਹਰਾ ਇੱਧਰ ਕਰ ਰਹੇ ਹੋ ਸਰ, ਇਹ ਤੁਹਾਡੀ ਬਾਡੀ ਲੈਂਗੁਏਜ ਹੈ ਸਰ। ਇਹ ਸੋਨੀਆ ਨੂੰ ਦੇਖ ਲਓ ਤੁਸੀਂ, ਇਹ ਵੀ ਚਿਹਰਾ ਇਸ ਤਰ੍ਹਾਂ ਕਰ ਰਹੀ ਹੈ, ਚਿਹਰਾ ਇਸ ਤਰ੍ਹਾਂ ਕਰ ਰਹੀ ਹੈ, ਜਾਂ ਹੱਥ ਹਿਲਾ ਰਹੇ ਨੇ, ਜਾਂ ਹੱਥ ਮੈਂ ਕਰਕੇ ਹਿਲਾ ਰਿਹਾ ਸਰ, ਬਾਡੀ ਲੈਂਗੁਏਜ ਦੀ 55% ਵੈਲਿਊ ਹੈ। ਠੀਕ ਹੈ, ਅੱਛਾ। ਔਰ ਜਿਹੜੀ ਟੋਨ ਹੈ, ਜਿਹੜੀ ਟੋਨ ਹੈ ਸਾਡਾ, ਜਿਹੜਾ ਲਹਿਜਾ ਹੈ, ਕੌਨਫੀਡੈਂਸ ਕਰਨ ਲਈ ਲਹਿਜਾ, 35 to 38% ਵੈਲਿਊ ਹੈ ਸਰ। ਮਸਲਨ ਇੱਕ ਐਗਜ਼ਾਮਪਲ ਦੇਣਾ ਸਰ, ਬਲਬ ਲਾ ਦਿਓ ਤੇ ਬਲਬ ਲਾ ਦਿਓ, ਦੋਨੋਂ ਲਫ਼ਜ਼ ਇੱਕੋ ਜਿਹੇ ਨੇ ਨਾ, ਬਿਲਕੁਲ ਸਹੀ, ਲੇਕਿਨ ਲਹਿਜੇ ਨੇ ਬਿਲਕੁਲ ਉਲਟ ਕਰਕੇ ਬਦਲ ਕੇ ਰੱਖ ਦਿੱਤਾ, ਉਹਦੀ ਅਦਾਇਗੀ ਨੇ ਮਤਲਬ ਬਦਲ ਦਿੱਤਾ। ਠੀਕ ਹੈ, ਇਹ ਤੇ ਇਹਦਾ ਮਤਲਬ ਹੈ ਕਿ ਲਹਿਜੇ ਦੀ ਬਹੁਤ ਵੈਲਿਊ ਹੈ। ਫੇਸ ਰੀਡਿੰਗ, ਤਸਵੀਰ ਦੇਖ ਕੇ ਜਾਂ ਕਿਸੇ ਦੀ ਸ਼ਕਲ ਦੇਖ ਕੇ ਉਹਦਾ ਮੱਥੇ ਦੀ ਸ਼ੇਪ ਕੈਸੀ ਹੈ, ਉਹਦੀ ਆਈਬ੍ਰੋਜ਼ ਦੀ ਸ਼ੇਪ ਕੈਸੀ ਹੈ, ਉਹਦੀਆਂ ਅੱਖਾਂ ਦੀ ਸ਼ੇਪ ਕੈਸੀ ਹੈ, ਉਹਦੇ ਚੀਕ ਦੀ ਸ਼ੇਪ ਕੈਸੀ ਹੈ, ਉਹਦੇ ਲਿਪਸ ਦੀ ਸ਼ੇਪ ਕੈਸੀ ਹੈ, ਉਹਦੇ ਕੰਨਾਂ ਦੀ ਸ਼ੇਪ ਕੈਸੀ ਹੈ, ਉਹਦਾ ਲਿਪਸ ਹਿਲਾਉਣ ਦੀ ਇਸ ਤਰ੍ਹਾਂ ਕਰਕੇ ਕੰਮ ਕਰਨ ਦੀ, ਗੱਲ ਕਰਨ ਦਾ ਸਟਾਈਲ ਕਿਸ ਤਰ੍ਹਾਂ, ਉੱਥੋਂ ਦੀ ਲੀਡਰਸ਼ਿਪ ਕੁਆਲਿਟੀਜ਼ ਦਾ ਪਤਾ ਚੱਲਦਾ। ਸਹੀ, ਮੈਨੂੰ ਤਕਰੀਬਨ 8-10 ਸਾਲ ਲੱਗਿਆ ਇਸ ਚੀਜ਼ ਨੂੰ ਰਿਸਰਚ ਕਰਨ ਲੱਗਿਆ ਕਿ ਕਿਸੇ ਦੀ ਸ਼ਕਲ ਦੇਖੋ, ਮਸਾਂ ਤੁਹਾਡੀ ਸ਼ਕਲ ਦੇਖ ਕੇ ਮੈਂ ਦੱਸ ਸਕਣਾ ਕਿ ਤੁਸੀਂ ਬਹੁਤ ਅੱਛੇ ਲੀਡਰ ਹੋ। ਅੱਛਾ, ਤੁਹਾਡੇ ਦੱਸ ਸਕਣਾ ਕਿ ਤੁਸੀਂ ਐਡਵਾਈਜ਼ਰ ਹੋ। ਅੱਛਾ ਅੱਛਾ, ਹੁਣ ਤੁਹਾਡੀ ਜਿਹੜੀ ਕੁਆਲਿਟੀਜ਼ ਨੇ, ਹਰ ਇਨਸਾਨ ਲੀਡਰ ਹੈ, ਹਰ ਇਨਸਾਨ ਲੀਡਰ ਹੈ, ਲੇਕਿਨ ਅਗਲੀਆਂ ਜਿਹੜੀ ਸਾਡੀ ਇਮੋਸ਼ਨਸ ਨੇ, ਇਮੋਸ਼ਨਲ ਕੁਐਸ਼ਨ ਜਿਸ ਕਹਿ ਰਹੇ ਹਾਂ, ਹਰ ਬੰਦੇ ਦੀ ਇਮੋਸ਼ਨਸ ਨੇ ਮੁਖਤਲਿਫ, ਮਸਲਨ ਗਰੀਡ ਇਮੋਸ਼ਨ ਹੈ, ਮੁਹੱਬਤ ਇਮੋਸ਼ਨ ਹੈ, ਅਕੰਪਲਿਸ਼ਮੈਂਟ ਇਮੋਸ਼ਨ ਹੈ, ਸਿਕਿਉਰਿਟੀ ਇਮੋਸ਼ਨ ਹੈ, ਫਰੀਡਮ ਇਮੋਸ਼ਨ ਹੈ। ਕਿਸੇ ਇਨਸਾਨ ਦੀਆਂ ਨੀਚੇ ਚਲੀਆਂ ਗਈਆਂ ਜਦੋਂ ਬੱਚਾ ਪੈਦਾ ਹੋਇਆ ਸੀ, ਕਿਸੇ ਦੇ ਉੱਪਰ ਆ ਗਈਆਂ, ਉਹਦੀ ਵਜ੍ਹਾ ਨਾਲ ਉਹਦੀ ਬਾਡੀ ਦਾ ਸਟਰਕਚਰ ਬਣਿਆ, ਉਹਦੀ ਵਜ੍ਹਾ ਨਾਲ ਉਹਦੇ ਫੇਸ ਦੇ ਐਕਸਪ੍ਰੈਸ਼ਨਸ ਬਣੇ, ਉਹ ਜਿੰਨੀਆਂ ਨੀਚੇ ਚਲੀਆਂ ਜਾਣਗੀਆਂ, ਕੁਝ ਚੀਜ਼ਾਂ ਉਹਦੀਆਂ ਉੱਤੇ ਆ ਜਾਣਗੀਆਂ, ਉੱਥੋਂ ਬੰਦੇ ਦੀ ਪਰਸਨੈਲਿਟੀ ਜੱਜ ਹੁੰਦੀ ਹੈ ਸਰ। ਹੁਣ ਮਿਸਾਲ ਦੇ ਤੌਰ 'ਤੇ ਤੁਸੀਂ ਕਿਸੇ ਬੰਦੇ ਨੂੰ ਜਦੋਂ ਕਹਿੰਦੇ ਹੋ ਕਿ ਜੀ ਕੋਚਿੰਗ ਕਰਨੀ ਹੈ ਕਿਸੇ ਦੀ, ਉਹਦੀਆਂ ਜਿਹੜੀ ਹਿਡਨ ਪੋਟੈਂਸ਼ੀਅਲ ਜਿਹੜੀਆਂ ਅੰਦਰ ਫਸ ਗਈਆਂ, ਜਿਹੜੇ ਜੀਨਸ ਦੇ ਉੱਤੇ ਜਿਹੜੀ ਇਨਫੋਰਮੇਸ਼ਨ, ਬੜੀ ਸਿੰਪਲ ਲੈਂਗੁਏਜ ਦੇ ਵਿੱਚ, ਉਹ ਬੇਸਿਕਲੀ ਇਮੋਸ਼ਨਸ ਹੁੰਦੀਆਂ ਨੇ ਸਰ। ਠੀਕ ਹੈ, ਜਦੋਂ ਤੁਸੀਂ ਉਹਨੂੰ ਡਿਸਕਸ ਕਰਨੇ ਹੋ, ਤੇ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਤੇ ਇਹ ਵੀ ਕੰਮ ਕਰ ਸਕਦਾ ਸੀ, ਯਾਨੀ ਡਾਟਾ ਡੀਕੋਡ ਨਹੀਂ ਹੋਇਆ, ਡਾਟਾ ਡੀਕੋਡ ਕਰਨਾ ਸਿਸਟਮ, ਔਰ ਉਹ ਡਾਟਾ ਡੀਕੋਡ ਕਰਨ ਵਾਸਤੇ ਪਹਿਲੇ ਡਾਟਾ ਕੋਡਿੰਗ ਨੂੰ ਅੰਡਰਸਟੈਂਡ ਕਰਨਾ ਬੜਾ ਜ਼ਰੂਰੀ ਹੈ। ਉਹਦੀ ਵਜ੍ਹਾ ਨਾਲ ਤੁਹਾਡੇ ਹੱਥ ਲਾਉਣ ਦਾ ਸਟਾਈਲ, ਇਹ ਬਾਡੀ ਲੈਂਗੁਏਜ ਆਏਗਾ, ਤੁਹਾਡੇ ਚੱਲਣ ਦਾ ਸਟਾਈਲ। ਈਵਨ ਤੁਸੀਂ ਮਸਜਿਦ ਦੇ ਵਿੱਚ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ, ਤੁਸੀਂ ਮਸਜਿਦ ਜਾਂਦੇ ਹੋ ਤੇ ਲੋਕ ਜੁੱਤੀਆਂ ਉਤਾਰ ਕੇ ਜਾਂਦੇ ਨੇ ਨਾ ਸਰ, ਕੁਛ ਲੋਕਾਂ ਨੇ ਸਿੱਧੀ ਜੁੱਤੀ ਰੱਖੀ ਹੋਏਗੀ, ਇਹਦਾ ਮਤਲਬ ਹੈ ਉਹਦਾ ਮਾਈਂਡ ਬਹੁਤ ਕੰਫਰਟੇਬਲ ਹੈ। ਕੁਛ ਬੰਦੇ ਨੇ ਜੁੱਤੀ ਇਸ ਤਰ੍ਹਾਂ ਰੱਖੀ ਹੋਏਗੀ, ਮਾਈਂਡ 'ਚ ਪਲੈਟੀਚੂਡ ਹੈ, ਕੋਈ ਨਾ ਕੋਈ ਪ੍ਰੋਬਲਮ ਹੈਗੀ, ਕਿਸੇ ਜਲਦੀ ਦੇ ਵਿੱਚ ਤਾਂ ਜੁੱਤੀ ਅੱਗੇ ਪਿੱਛੇ ਉਤਾਰ ਜਾਂਦਾ, ਸਟੇਬਿਲਿਟੀ ਨਹੀਂ ਹੈ, ਸਰ ਜੀ ਕਦੀ ਟੁੱਟ ਜਾਂਦੇ ਜਾਂਦੇ ਜੁੱਤੀ ਆਰਾਮ ਨਾਲ ਲਾ ਕੇ, ਮਤਲਬ ਟੁੱਟ ਜਾਂਦੇ ਹੋ, ਪਿੱਛੇ ਵੇਖਦੇ ਨਹੀਂ ਜੁੱਤੀ ਕਿੰਝ ਰੱਖੀ ਹੈ, ਤਾਂ ਪਤਾ ਲੱਗਦਾ ਨਾ ਪਰਸਨੈਲਿਟੀ। ਗਲਾਸ ਪਕੜਨ ਦੀ ਐਗਜ਼ਾਮਪਲ ਦੇਣਾ, ਇੱਕ ਬੰਦਾ ਗਲਾਸ ਇਸ ਤਰ੍ਹਾਂ ਪਕੜਦਾ, ਇੱਕ ਬੰਦਾ ਗਲਾਸ ਇਸ ਤਰ੍ਹਾਂ ਪਕੜਦਾ, ਇਹਦਾ ਮਤਲਬ ਹੈ ਗੁਲਾਮੀ ਦੇ ਕਨਸੈਪਟ 'ਚ, ਇੱਕ ਬੰਦਾ ਗਲਾਸ ਇਸ ਤਰ੍ਹਾਂ ਪਕੜਦਾ ਹੈ ਤੇ ਇਹਦਾ ਮਤਲਬ ਹੈ ਕਿ ਉਹਦੇ ਜ਼ਿਹਨ 'ਚ ਅਨਾਹ ਬਹੁਤ ਹੈ। ਕੋਈ ਐਕਸਰਸਾਈਜ਼ ਦੱਸੋ ਕਿ ਪੋਜ਼ਿਟਿਵਿਟੀ ਕਿਵੇਂ, ਕੋਈ ਐਸਾ ਬੰਦਾ ਜਿਹੜਾ ਨੈਗੇਟਿਵ ਵਾਈਬਸ ਜਿਹਦੇ 'ਚੋਂ ਆ ਰਹੀਆਂ ਨੇ, ਜਾਂ ਉਹਨੂੰ ਆਪ ਹੀ ਪ੍ਰੋਬਲਮ ਹੋ ਰਹੀ ਉਹਦੀ ਆਪਣੀ ਜ਼ਾਤੀ ਜ਼ਿੰਦਗੀ ਦੇ ਵਿੱਚ ਵੀ, ਉਹਦੇ ਆਪਣੇ ਔਰੇ ਦੀ ਵਜ੍ਹਾ ਤੋਂ, ਕੀ ਐਕਸਰਸਾਈਜ਼ ਉਹ ਕਰ ਸਕਦਾ? ਅੱਛਾ ਸਰ, ਸਭ ਨਾਲੋਂ ਪਹਿਲੇ ਮੈਂ ਇਸ ਤੋਂ ਪਹਿਲਾਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ, ਜਦੋਂ ਤੁਸੀਂ ਇਲੈਕਟ੍ਰੋਮੈਗਨੈਟਿਕ ਵੇਵਸ ਤੁਹਾਡੀਆਂ ਚੱਲ ਰਹੀਆਂ ਨੇ, ਉਹ ਐਂਟੀ ਕਲੋਕ ਵਾਈਜ਼ ਚੱਲਦੀਆਂ ਨੇ, ਮੁਖਾਲਿਫ ਘੜੀਵਾਰ, ਜਿਸ ਤਰ੍ਹਾਂ ਅਸੀਂ ਖਾਨਾ ਕਾਬਾ ਦੇ ਗਿਰਦ, ਮੁਖਾਲਿਫ ਘੜੀਵਾਰ, ਤੁਹਾਡੀ ਬਾਡੀ ਅਤੇ ਤੁਹਾਡੀ ਜਿਹੜੀ ਦਿਮਾਗ ਹੈ ਉਹ ਇੱਕੋ ਹੀ ਡਾਇਰੈਕਸ਼ਨ 'ਚ ਹੁੰਦੀ ਹੈ ਖਾਨਾ ਕਾਬਾ 'ਚ, ਇਸ ਵਾਸਤੇ ਤੁਸੀਂ ਬੜੇ ਪੋਜ਼ਿਟਿਵ ਹੋ ਕੇ ਬਾਹਰ ਨਿਕਲਦੇ ਹੋ। ਠੀਕ ਹੈ ਸਰ। ਅੱਛਾ, ਰੋਜ਼ਾਨਾ ਤੁਹਾਡੇ ਵਾਲਾ ਸਾਹਿਬ ਨੇ ਕੰਮ ਕਿਹਾ, ਬੇਟਾ ਇਹ ਜ਼ਰਾ ਕਰਨਾ, ਤੁਸੀਂ ਹਾਏ ਅੰਮੀ ਜੀ, ਹਾਏ ਅੱਬੂ ਜੀ, ਕਰਦੇ ਨਾ ਸਰ, ਮੈਂ ਇੱਥੇ ਤੁਹਾਡੇ ਇੱਕ ਨਿਸ਼ਾਨ ਬਣਦਾ ਹੈ ਗੁੱਸੇ ਦੇ ਵਿੱਚ, ਕਿਆ ਕਿਉਂ ਮੈਨੂੰ ਬੁਲਾਇਆ, ਤੁਹਾਡੇ ਉਹ ਇਲੈਕਟ੍ਰੋਮੈਗਨੈਟਿਕ ਵੇਵਸ ਦੇ ਉੱਤੇ ਇੱਕ ਸਪੋਟ ਲੱਗ ਗਿਆ। ਠੀਕ ਹੈ, ਨਮਾਜ਼ ਦਾ ਟਾਈਮ ਹੋਇਆ, ਨਹੀਂ ਉੱਠੇ, ਇੱਕ ਔਰ ਲੱਗ ਗਿਆ, ਬਲਕਿ 500 ਔਰ ਲੱਗ ਗਿਆ। ਠੀਕ ਹੈ, ਆਪਣੇ ਕਿਸੇ ਹੋਰ ਕੰਮ 'ਤੇ ਤੁਸੀਂ ਡਿਲੇ ਕੀਤਾ, ਪ੍ਰੋਕਰੈਸਟੀਨੇਟ ਕੀਤਾ, ਇੱਕ ਹੋਰ ਲੱਗ ਗਿਆ। ਹੁਣ ਤੁਹਾਡੇ ਦਿਮਾਗ ਦੇ ਜਿੰਨੇ ਸਿਗਨਲ ਆ ਰਹੇ ਨੇ, ਤੁਹਾਡੀ ਬਾਡੀ ਉਹਦੇ ਉੱਤੇ ਕੰਮ ਨਹੀਂ ਕਰ ਰਹੀ,
ਸਾਡੀ ਬਾਡੀ ਔਰ ਮਾਈਂਡ ਜਿਹੜਾ ਇੱਕ ਲਾਈਨ ਚ ਹੋਣਾ ਬਹੁਤ ਜ਼ਰੂਰੀ ਹੈ। ਮਾਈਂਡ ਦੇ ਜਿੰਨੇ ਸਿਗਨਲ ਨੇ ਤੁਹਾਡੀ ਬਾਡੀ ਨੇ ਅਗਰ ਜਵਾਬ ਨਹੀਂ ਦਿੱਤਾ ਤੇ ਉਹ ਚੀਜ਼ਾਂ ਇਕੱਠੀਆਂ ਹੋਣੀ ਸ਼ੁਰੂ ਹੋ ਗਈਆਂ, ਤੁਸੀਂ ਨੈਗੇਟਿਵ ਹੋ ਗਏ, ਫਰਸਟ੍ਰੇਟ ਹੋ ਜਾਓਗੇ, ਆਵਾਜ਼ ਆ ਰਹੀ ਹੈ ਹੋਣੀ ਸ਼ੁਰੂ ਹੋ ਜਾਏਗੀ, ਟਾਇਰਡਨੈਸ, ਗੁੱਸਾ, ਐਂਗਰ, ਮੁਖਤਲਿਫ ਕਿਸਮ ਦੇ ਪ੍ਰੋਬਲਮ ਹੋਣੇ ਸ਼ੁਰੂ ਹੋ ਜਾਣਗੇ। ਹੁਣ ਕੀ ਹੋਏਗਾ, ਕਿਉਂਕਿ ਗੁੱਸਾ ਤੁਹਾਨੂੰ ਸੀ, ਸਪੌਟ ਤੁਹਾਡੇ ਲੱਗੇ ਸੀ, ਪ੍ਰੋਬਲਮ ਤੁਹਾਡੇ ਅੰਦਰ ਸੀ, ਜਿਹੜਾ ਬੱਚਾ ਸਾਹਮਣੇ ਆਏਗਾ ਤੁਸੀਂ ਉਹਨੂੰ ਕਿਉਂਕਿ ਹੈਂਡਲ ਕਰਨਾ ਨਹੀਂ ਜਾਣ ਰਿਹਾ, ਕਿਉਂਕਿ ਤੁਸੀਂ ਪਰੇ ਬੈਠੇ ਸੀ, ਤੁਸੀਂ ਉਹਦੇ ਉੱਤੇ ਸਾਰਾ ਕੁਛ ਗੁੱਸਾ ਕੱਢ ਦਿੰਦੇ ਹੋ। ਆਪਣੇ ਆਪ ਨੂੰ ਕਾਮ ਰੱਖਣ ਵਾਸਤੇ, ਤੁਹਾਡੇ ਮਾਈਂਡ ਔਰ ਬਾਡੀ ਦੇ ਵਿੱਚ ਮਿਲਾਪ ਰੱਖਣ ਵਾਸਤੇ ਸਰ ਮਾਜ਼ੀ, ਹਾਲ ਔਰ ਮੁਸਤਕਬਿਲ, ਇਸ ਨੂੰ ਅੰਡਰਸਟੈਂਡ ਕਰਨਾ ਜ਼ਰੂਰੀ ਹੈ। ਮਾਜ਼ੀ ਔਰ ਮੁਸਤਕਬਿਲ ਕੋਈ ਚੀਜ਼ ਨਹੀਂ ਹੈ ਸਰ, ਪਹਿਲੇ ਤਾਂ ਸਾਨੂੰ ਇਸ ਚੀਜ਼ ਦਾ ਅੰਡਰਸਟੈਂਡ, ਮਾਜ਼ੀ ਲੰਘ ਗਿਆ, ਮੁਸਤਕਬਿਲ ਦਾ ਪਤਾ ਨਹੀਂ ਹੈ, ਠੀਕ ਹੋ ਗਿਆ ਨਾ ਸਰ, ਬਿਲਕੁਲ ਠੀਕ। ਜੋ ਕੁਛ ਹੈ ਹਾਲ ਹੈ, ਜੋ ਕੁਛ ਹੈ ਮੈਂ ਅੱਜ ਹਾਂ, ਅੱਜ ਤੋਂ ਬਾਅਦ ਮੈਂ ਕੁਛ ਨਹੀਂ, ਅਲ ਹਜ਼ਰਤ ਅਲੀ ਦਾ ਵੀ ਆਹੀ ਕੌਲ ਸੀ, ਅੱਜ ਮੈਂ ਜੋ ਕਮਾਇਆ ਅੱਜ ਹੀ ਖਾਣਾ ਹੈ। ਬਾਕੀ ਪਰੇਸ਼ਾਨੀ ਹਮੇਸ਼ਾ ਜਾਂ ਮੁਸਤਕਬਿਲ 'ਚ ਹੁੰਦੀ ਹੈ, ਫੀਅਰ ਜਿਹੜਾ, ਖੌਫ ਮੁਸਤਕਬਿਲ 'ਚ ਹੁੰਦਾ, ਮੈਂ ਪਤਾ ਨਹੀਂ ਪਹੁੰਚ ਸਕਾਂਗਾ ਕਿ ਨਹੀਂ ਪਹੁੰਚ ਸਕਾਂਗਾ, ਟ੍ਰੈਫਿਕ ਫਸ ਗਈ, ਮੈਂ ਹੁਣ ਕਿੱਥੇ ਜਾਵਾਂਗਾ ਕਿ ਨਹੀਂ ਜਾਵਾਂਗਾ। ਔਰ ਉਦਾਸੀ ਪਾਸਟ 'ਚ ਹੁੰਦੀ ਹੈ, ਡਿਪਰੈਸ਼ਨ ਪਾਸਟ ਦੀ ਈਵੈਂਟ ਦੀ ਵਜ੍ਹਾ, ਠੀਕ ਹੈ, ਲੇਕਿਨ ਹਾਲ ਦੇ ਵਿੱਚ ਕੋਈ ਚੀਜ਼ ਨਹੀਂ ਹੁੰਦੀ, ਹਾਲ ਦੇ ਵਿੱਚ ਕੋਈ ਚੀਜ਼, ਦੁਨੀਆ ਦੇ ਹੁਣ ਹਾਲ ਕੀ ਚੀਜ਼ ਹੈ, ਨਾਓ ਜਿਹਨੂੰ ਕਹਿੰਦੇ, ਅੱਬ ਜਿਸ ਨੂੰ ਬੋਲਦੇ ਹਾਂ, ਉਹ ਕੀ ਚੀਜ਼ ਹੈ, ਹਰ ਲਮਹਾ ਜਿਹਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ ਉਹ ਨਾਓ ਹੈ, ਉਹ ਨਾਓ, ਸਹੀ, ਇੱਥੋਂ ਇੱਕ ਸਟੈਪ ਲਿਆ, ਇੱਥੋਂ ਲੈ ਕੇ ਇੱਥੇ ਤੱਕ ਨਾਓ, ਇਸ ਤੋਂ ਅਗਲਾ ਸਟੈਪ ਲਿਆ ਨਾਓ, ਇਸ ਤੋਂ ਪਿਛਲਾ ਸਟੈਪ ਪਾਸ ਚਲਾ ਗਿਆ, ਖਤਮ। ਜਦੋਂ ਮੈਂ ਆਪਣੀ ਸੋਚ ਨਾਓ 'ਚ ਰੱਖਣਾ ਤਾਂ ਡਿਪਰੈਸ਼ਨ ਨਹੀਂ ਹੁੰਦਾ, ਐਂਗਜ਼ਾਇਟੀ ਨਹੀਂ ਹੁੰਦੀ, ਟੈਨਸ਼ਨ ਨਹੀਂ ਹੁੰਦੀ, ਮੈਂ ਟ੍ਰੈਫਿਕ 'ਚ ਫਸਿਆ, ਬਾਡੀ ਮੇਰੀ ਸਟਰੱਕ ਹੈ, ਦਿਮਾਗ ਮੇਰਾ ਦਫ਼ਤਰ 'ਚ ਕਿ ਮੈਂ ਲੇਟ ਹੋ ਗਿਆ, ਤੇ ਬਾਡੀ ਤੇ ਦਿਮਾਗ ਦਾ ਆਪਸ ਇੰਤਜ਼ਾਮ ਨਹੀਂ ਹੋਇਆ, ਐਂਗਜ਼ਾਇਟੀ ਸ਼ੁਰੂ ਹੋ ਗਈ, ਫੀਅਰ ਸ਼ੁਰੂ ਹੋ ਗਿਆ, ਬੌਸ ਕਹੇਗਾ ਕੁਛ, ਮੇਰੀ ਬੇਇੱਜ਼ਤੀ ਹੋਏਗੀ, ਪਤਾ ਨਹੀਂ ਕੀ ਹੋ ਜਾਏਗਾ, ਫੀਅਰ ਆਫ ਅਨਨੋਨ ਜਿਹੜਾ ਨਾ ਹੋਣਾ ਸ਼ੁਰੂ ਹੋ ਜਾਏਗਾ, ਤੁਹਾਡੀ ਬਾਡੀ 'ਚ ਕੋਈ ਨਾ ਕੋਈ ਟ੍ਰੈਵਲਿੰਗ ਫੀਲਿੰਗਸ ਡਿਸਟਰਬ ਹੋ ਜਾਣਗੀਆਂ, ਮਸਲਸ ਆ ਜਾਣਗੀਆਂ, ਜਦੋਂ ਮਸਲਸ ਤੁਹਾਡੀਆਂ ਇਮੋਸ਼ਨ ਜਦੋਂ ਮਸਲਸ ਪਹੁੰਚ ਜਾਂਦੇ ਨੇ, ਉਹ ਫੀਲਿੰਗ, ਉਹਨੂੰ ਫੀਲਿੰਗਸ ਕਹਿੰਦੇ ਨੇ ਸਰ, ਉਹ ਫੀਲਿੰਗਸ ਡਿਸਟਰਬ ਹੋ ਗਈਆਂ, ਠੀਕ ਹੈ। ਫਰਕ ਸਾਹਿਬ, ਉਹਨਾਂ ਨੂੰ ਵਾਪਸ ਕਿਸ ਤਰ੍ਹਾਂ ਲੈ ਕੇ ਆਉਣਾ, ਤੁਸੀਂ ਜਿਹੜੀ ਟੈਕਨੀਕ ਪੁੱਛ ਰਹੇ ਸੀ, ਮੈਂ ਥੋੜ੍ਹੀ ਜਿਹੀ ਕਰਕੇ ਦਿਖਾ ਦੇਣਾ, ਤੇ ਬਾਕੀ ਫਿਰ ਐਂਡ ਤੁਸੀਂ 20 ਟਾਈਮ ਕਰਨਾ ਹੈ, ਠੀਕ ਹੈ, ਜਦੋਂ ਤੁਸੀਂ 20 ਟਾਈਮ ਕਰੋਗੇ, ਐਂਡ ਡੀਪ ਬਰੀਥਿੰਗ ਕਹਿੰਦੇ ਨੇ ਯੋਗਾ ਦੀ, ਸਭ ਨਾਲੋਂ ਪਹਿਲੀ ਐਕਸਰਸਾਈਜ਼ ਹੈ, ਤੁਸੀਂ ਇੱਕ ਸਾਈਡ ਤੋਂ ਇਨਹੇਲ ਕਰਨਾ ਹੈ, ਦੂਸਰੀ ਸਾਈਡ ਨੂੰ ਬੰਦ ਰੱਖਣਾ ਹੈ, ਠੀਕ ਹੈ, ਇਨਹੇਲ, ਹੁਣ ਦੋਨੋਂ ਸਾਈਡਾਂ ਬੰਦ ਕਰ ਲਈਆਂ, 1 2 3 4 5 6 7 8 ਸੈਕਿੰਡ ਤੱਕ ਤੁਸੀਂ ਕਾਊਂਟ ਕਰਨਾ ਹੈ, ਉਸ ਤੋਂ ਬਾਅਦ 4 ਸੈਕਿੰਡ ਦੇ ਵਿੱਚ ਐਕਸਹੇਲ ਕਰਨਾ ਹੈ ਕਾਰਬਨ ਡਾਈਆਕਸਾਈਡ ਨੂੰ, ਓਕੇ, ਅਗੇਨ 4 ਸੈਕਿੰਡਸ ਦੇ ਵਿੱਚ 4 ਸੈਕਿੰਡ ਕੰਟਰੋਲ ਕਰਕੇ, ਸਹੀ, ਪਹਿਲੇ ਇਨਹੇਲ ਕੀਤਾ, ਫਿਰ ਦੋਨੋਂ ਬੰਦ ਕੀਤੇ, ਆਕਸੀਜਨ ਅੰਦਰ ਹੀ ਰਹੇਗੀ, ਕਿਉਂਕਿ ਆਕਸੀਜਨ ਜਦੋਂ ਪੂਰੀ ਦੀ ਪੂਰੀ ਬਲੱਡ ਸਪਲਾਈ ਪੂਰੀ ਦੀ ਪੂਰੀ ਫੂਡ ਦੇ ਨਾਲ ਮੈਚ ਕਰਕੇ ਸੈਲਸ ਤੱਕ ਪਹੁੰਚਦੀ ਹੈ, ਤੇ ਇਲੈਕਟ੍ਰਿਕ ਕਰੰਟ ਪੂਰਾ ਪਾਸ ਹੁੰਦਾ ਤੁਹਾਡੀ ਬਾਡੀ ਦੇ ਵਿੱਚ, ਵਰਨਾ ਇਲੈਕਟ੍ਰਿਕ ਕਰੰਟ ਕਿਉਂਕਿ ਪਾਸ ਨਹੀਂ ਹੋ ਰਿਹਾ, ਪੋਜ਼ਿਟਿਵ ਨਹੀਂ ਹੋ ਰਿਹਾ ਜਾਂ ਨੈਗੇਟਿਵ ਹੋ ਜਾਂ ਪੋਜ਼ਿਟਿਵ ਹੋ ਰਿਹਾ, ਜਾਂ ਨੈਗੇਟਿਵ ਹੋ ਰਿਹਾ ਜ਼ਿਆਦਾ ਜਾਂ ਘੱਟ, ਤੁਸੀਂ ਜਾਂ ਡਿਪਰੈਸ ਹੋਵੋਗੇ ਜਾਂ ਐਂਗਜ਼ਾਇਟੀ 'ਚ ਆ ਜਾਓਗੇ, ਸਹੀ, ਉਹਨੂੰ ਸੈੱਟ ਕਰਨ ਵਾਸਤੇ ਇਹ ਜਿਹੜੀ ਐਕਟੀਵਿਟੀ ਮੈਂ ਤੁਹਾਨੂੰ ਦੱਸੀ ਹੈ, ਅਗਰ ਤੁਸੀਂ 20 ਟਾਈਮ 10 ਦਫਾ ਇਸ ਸਾਈਡ ਤੋਂ 10 ਦਫਾ ਇਸ ਸਾਈਡ ਤੋਂ ਕਰ ਲਓ, ਤੁਸੀਂ ਪੂਰਾ ਦਿਨ ਬਹੁਤ ਕੰਫਰਟੇਬਲ ਰਹੋਗੇ, ਤੁਸੀਂ ਨਾਓ 'ਚ ਰਹੋਗੇ, ਬਾਹਰ ਕੀ ਹੋ ਰਿਹਾ ਮੈਨੂੰ ਨਹੀਂ ਪਤਾ, ਠੀਕ ਹੈ, ਲੇਕਿਨ ਅੰਦਰ ਕੀ ਹੋ ਰਿਹਾ ਮੈਨੂੰ ਪਤਾ ਹੈ, ਬਾਰਿਸ਼ ਹੈ, ਤੂਫਾਨ ਹੈ, ਕਰੋਨਾ ਹੈ, ਡਰ ਹੈ, ਫੀਅਰ ਹੈ, ਕੁਛ ਵੀ ਨਹੀਂ, ਡਰ ਅੰਦਰ ਹੈ ਨਾ, ਬਿਲਕੁਲ, ਡਰ ਜਿਹੜਾ ਅੰਦਰ ਹੈ ਤੇ ਫਿਰ ਅੰਦਰ ਨੂੰ ਠੀਕ ਕਰੋ, ਕਰੋਨਾ ਨਹੀਂ ਤੰਗ ਕਰ ਰਿਹਾ। ਅੱਛਾ ਫਰਕ ਸਾਹਿਬ, ਡਰ ਦੀ ਤੁਸੀਂ ਵਾਰ ਵਾਰ ਗੱਲ ਕਰ ਰਹੇ ਹੋ, ਔਰ ਪੈਂਡੈਮਿਕ ਮਾਜ਼ੀ 'ਚ ਵੀ ਰਹੇ ਨੇ ਔਰ ਹੁਣ ਵੀ ਪੈਂਡੈਮਿਕ ਦਾ ਇੱਕ ਦੌਰ ਚੱਲ ਰਿਹਾ, ਔਰ ਅਸੀਂ ਸਾਰੇ ਕਮਰਿਆਂ 'ਚ ਕਿਤੇ ਨਾ ਕਿਤੇ, ਜ਼ਿੰਦਗੀ ਬੜੀ ਬਹੁਤ ਜ਼ਿਆਦਾ ਚੇਂਜ ਹੋ ਗਈ ਹੈ ਨਾ, ਔਰ ਮੇਰਾ ਤਾਂ ਜ਼ਿਆਦਾ ਟਾਈਮ ਜ਼ਾ ਰਿਹਾ ਇੰਟਰਨੈਟ 'ਤੇ ਗੁਜ਼ਰਦਾ, ਬਾਕੀ ਲੋਕਾਂ ਦਾ ਵੀ ਗੁਜ਼ਰਦਾ ਹੋਏਗਾ, ਉਹਦੇ ਨਾਲ ਇੱਕ ਖਾਸ ਕਿਸਮ ਦੀ ਐਂਗਜ਼ਾਇਟੀ ਵੀ ਆਉਂਦੀ ਹੈ ਔਰ ਲੋਨਲੀਨੈਸ ਆਉਂਦੀ ਹੈ ਨਾ। ਔਰ ਜਦੋਂ ਫਿਰ ਮੈਂ ਇੱਕ ਫਰਦੇ ਵਾਹਦ, ਅਗਰ ਮੇਰੇ 'ਚ ਲੋਨਲੀਨੈਸ ਆ ਗਈ ਤਾਂ ਉਹ ਚਲੋ ਮੈਂ ਥੋੜ੍ਹਾ ਜਿਹਾ, ਤੁਸੀਂ ਕੁਝ ਮੀਟਰ ਦੱਸਿਆ ਉੱਥੋਂ ਤੱਕ ਕਰਾਂਗਾ, ਜਦੋਂ ਸਾਰੀ ਸੁਸਾਇਟੀ 'ਚ ਆ ਜਾਏ ਕੀ ਸੂਰਤ ਹਾਲ ਬਣਦੀ ਹੈ ਔਰ ਉਹਦਾ ਕੀ ਸਿਚੁਏਸ਼ਨ ਬਣਦੀ ਹੈ, ਉੱਥੋਂ ਨਿਕਲ ਕਿਵੇਂ ਸਕਦੇ ਹਾਂ ਬੀਇੰਗ ਅ ਨੇਸ਼ਨ। ਸਰ ਪਹਿਲੇ ਤਾਂ ਅਸੀਂ ਨਾ, ਮੈਂ ਇਸ ਲੋਨਲੀਨੈਸ ਨੂੰ ਕਲੀਅਰ ਕਰਦੇ ਹਾਂ ਜੀ, ਲੋਨਲੀਨੈਸ ਦੀ ਦੋ ਸਾਈਡਸ ਨੇ, ਇੱਕ ਸਾਈਡ ਉਹ ਹੈ ਜਿਹੜੀ ਤੁਸੀਂ ਕਹਿ ਰਹੇ ਹੋ, ਫੀਅਰ, ਪਰੇਸ਼ਾਨੀ, ਐਂਗਰ, ਅਕੇਲਾਪਨ, ਇਹੀ ਕੁਛ ਫੀਲ ਕਰ ਰਹੇ ਹੋ, ਦਿਲ ਨਹੀਂ ਕਰ ਰਿਹਾ ਕੁਛ। ਸਰ ਇਹਦੀ ਇੱਕ ਦੂਸਰੀ ਸਾਈਡ, ਹਰ ਚੀਜ਼ ਦੀ ਹਮੇਸ਼ਾ ਦੋ ਸਾਈਡ, ਸਹੀ, ਦੂਸਰੀ ਸਾਈਡ ਸਰ ਇੰਡੀਪੈਂਡੈਂਸ ਹੈ, ਫਰੀਡਮ ਹੈ, ਰਸਤੇ ਲਿਖਣ, ਸਕੂਨ ਹੈ, ਕਿਤਾਬ ਲਿਖਣ ਦਾ ਟਾਈਮ ਹੈ, ਟਾਈਮ ਹੈ, ਬਿਲਕੁਲ।
ਲੋਨਲੀਨੈਸ ਨੂੰ ਅਗਰ ਤੁਸੀਂ ਆਈਸੋਲੇਸ਼ਨ 'ਚ ਪਹਿਲੇ ਚੇਂਜ ਕਰੋ ਔਰ ਆਈਸੋਲੇਸ਼ਨ ਨੂੰ ਤੁਸੀਂ ਫਰੀਡਮ 'ਚ ਚੇਂਜ ਕਰੋ ਤਾਂ ਜਿਹੜਾ ਬੰਦਾ ਲੋਨਲੀਨੈਸ ਫੀਲ ਕਰ ਰਿਹਾ ਇੱਕਦਮ ਕੰਫਰਟੇਬਲ ਹੋ ਜਾਏਗਾ, ਉਹਦੀ ਬਾਡੀ ਖੁੱਲ ਜਾਏਗੀ, ਉਹਦੇ ਰਸਤੇ ਨਿਕਲਣੇ ਸ਼ੁਰੂ ਹੋ ਜਾਣਗੇ। ਸਰ ਆਈਸੋਲੇਸ਼ਨ ਇਜ਼ ਅ ਬਿਗੈਸਟ ਮੈਂ ਸਮਝਣਾ ਬਲੈਸਿੰਗ ਹੈ ਸਰ। ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਨੇ 3 ਸਾਲ ਜਿਹੜੀ ਇਬਾਦਤ ਕੀਤੀ ਇਕੱਲੇ ਆਈਸੋਲੇਸ਼ਨ 'ਚ ਕੀਤੇ ਸੀ ਨਾ, ਤੁਸੀਂ ਉਹ ਲੋਨਲੀਨੈਸ ਕਹਿ ਲਵੋ ਨਹੀਂ, ਲੋਨਲੀਨੈਸ ਤੁਹਾਨੂੰ ਅੰਦਰ ਲੈ ਕੇ ਜਾਂਦੀ ਹੈ, ਲੋਨਲੀਨੈਸ ਤੁਹਾਨੂੰ ਅੰਦਰ ਲੈ ਕੇ ਜਾਂਦੀ। ਆਈਸੋਲੇਟ ਤੁਸੀਂ ਦੂਸਰਿਆਂ ਕੋ ਹੁੰਦੇ ਹੋ, ਦੂਸਰੇ ਲੋਕਾਂ ਕੋ ਹੁੰਦੇ ਹੋ, ਲੇਕਿਨ ਫਰੀਡਮ ਤੁਹਾਡੇ ਅੰਦਰ ਖੁੱਲਦੀ ਹੈ ਸਰ, ਰਸਤੇ ਤੁਹਾਡੇ ਬੰਦੇ ਨੇ। ਅੱਛਾ ਜੀ, ਹੁਣ ਆ ਜਾਂਦੇ ਸਰ ਤੁਹਾਡਾ ਇੰਟਰਨੈਟ ਵਾਲਾ ਜਿਹੜਾ ਕਿ ਹਰ ਬੰਦਾ ਅਲੱਹਦਾ ਅਲੱਹਦਾ ਹੋ ਰਿਹਾ, ਬਿਲਕੁਲ ਇਸ ਤਰ੍ਹਾਂ ਹੀ ਹੈ ਸਰ, ਲੇਕਿਨ ਤੁਸੀਂ ਗੌਰ ਕੀਤਾ ਇੰਟਰਨੈਟ ਦੀ ਵਜ੍ਹਾ ਨਾਲ ਅਸੀਂ ਜ਼ਿਆਦਾ ਲੋਕਾਂ 'ਚ ਕਨੈਕਟਿਡ ਹਾਂ। ਮੇਰੇ ਜਿੰਨੇ ਲੋਕ 20 ਸਾਲ ਪਹਿਲੇ 25 ਸਾਲ ਪਹਿਲੇ ਗੁੰਮ ਹੋ ਗਿਆ ਸੀ, ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਨਾਲ ਕਮਿਊਨੀਕੇਸ਼ਨ 'ਚ ਆ ਗਏ ਨੇ। ਤੁਸੀਂ ਹਰ ਵਕਤ ਫੋਨ 'ਤੇ ਚੈਟਿੰਗ 'ਤੇ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਕਰਦੇ ਹੋ, ਇਸ ਤੋਂ ਪਹਿਲੇ ਤੁਸੀਂ ਸਿਰਫ ਲਿਮਿਟਿਡ ਲੋਕਾਂ ਨਾਲ 3 ਜਾਂ 4 ਫੈਮਿਲੀ ਮੈਂਬਰਸ ਨਾਲ ਮਿਲਦੇ ਹੁੰਦੇ ਸੀ, ਔਰ ਕਿਸੇ ਦੇ ਘਰ ਗਿਆ ਤੇ 5 ਦਿਨ ਰਹਿ ਲਿਆ, 7 ਦਿਨ ਰਹਿ ਲਿਆ। ਅੱਜ ਤੁਸੀਂ ਜ਼ਿਆਦਾ ਲੋਕਾਂ ਨਾਲ ਮਿਲਦੇ ਹੋ ਲੇਕਿਨ ਥੋੜ੍ਹੇ ਥੋੜ੍ਹੇ ਟਾਈਮ ਵਾਸਤੇ। ਸਹੀ ਸਰ, ਇਹਨੂੰ ਕਹਿੰਦੇ ਨੇ ਕਨੈਕਸ਼ਨ। ਅਟੈਚਮੈਂਟ ਖਤਰਨਾਕ ਹੈ, ਅਟੈਚਮੈਂਟ ਤੁਹਾਨੂੰ ਅੰਦਰ ਵਾੜ ਦਿੰਦੀ ਹੈ, ਫੀਅਰ ਕ੍ਰੀਏਟ ਕਰ ਦਿੰਦੀ ਹੈ, ਡਿਟੈਚ ਹੋਣਾ ਮੁਸ਼ਕਿਲ ਹੋ ਜਾਂਦਾ ਹੈ। ਕਨੈਕਸ਼ਨਸ ਤੁਹਾਨੂੰ ਬਾਹਰ ਕੱਢਦਾ, ਫਰੀਡਮ ਦਿੰਦਾ, ਰਿਲੇਸ਼ਨਸ਼ਿਪ ਬਣਦੇ ਨੇ ਔਰ ਤੁਹਾਨੂੰ ਨਵੇਂ ਤੋਂ ਨਵੇਂ ਰਸਤੇ ਨਿਕਲਣ ਦੀ ਕੋਸ਼ਿਸ਼ ਕਰਦੇ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਅਤੇ ਜੀ ਨਾਜ਼ਰੀਨ, ਹੁਣ ਸਮਾਂ ਜਿਹੜਾ ਹੈ, ਟਾਈਮ ਜਿਹੜਾ ਹੈ, ਉਹਦੀ ਘਾਟ ਹੈ, ਵਕਤ ਮੁੱਕ ਗਿਆ, ਹੁਣ ਅਸੀਂ ਜਾਂਦੇ ਹਾਂ। ਅਤੇ ਜਨਾਬ, ਹਮੇਸ਼ਾ ਦੀ ਤਰ੍ਹਾਂ ਜਾਂਦੀ ਵਾਰ ਜਿਹੜਾ ਹੈ, ਮੈਂ ਉਹੀ ਉਹ ਸ਼ੇਰ ਦੁਹਰਾ ਦਿਆਂਗਾ ਜਿਹੜਾ ਮੈਂ ਦੁਹਰਾਉਂਦਾ ਹੁੰਦਾ ਕਿ ਲੈ ਉਹ ਯਾਰ ਹਵਾਲੇ ਰੱਬ ਦੇ, ਮੇਲੇ 4 ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋ ਸੀ, ਜਿਸ ਦਿਨ ਫਿਰ ਮਿਲਾਂਗੇ। ਖਤ ਪੱਤਰ ਚਿੱਠੀ ਜ਼ਰੂਰ ਲਿਖਣਾ, ਰੱਬ ਰਾਖਾ।